सदगुरु अमरदास पदबंध रामदास अर्जन गुरु बार श्री हर गोविंद हरि राय हर कृष्ण गुर तेग बहादुर चंद दसवें गोविंद सिंह गुरु नमो चरण अरविंद जिसमें अमृत ज्ञान है माणक भगत वैराग श्री गुरु ग्रंथ साहिब उदद बंदों करे अनुराग श्री गुरु शब्द कमाए जिन जीते पंच विकार तिन संतन को वंदना सिर चरणन पर तार एक अंकारा सतगुरु तेह प्रसाद सच हो वाहे गुरु जी के फतेह विघ्न विनाशन एक अंकारा सतगुरु तेह प्रसाद सच होए वाहे गुरु जी की फतेह विघ्न विनाशन सोए सतनाम श्री वाहे गुरु साहिब जी दोहरा जय सतगुर डेरा कियो रामदास दिवस अटकाए अब तिस थल मैं सिंह नार जागा लई बनाए जय सतगुर डेरा कियो रामदास दिवस अटकाए वाहेगुरु जी का खालसा वाहेगुरु जी की फतेह पतद पावन भगत वत्सल कृपा निधान जुगो जुग अटल चवर शतर तख्त दे मालक गुरता गद्दी दे तख्त सुभाए मान प्रगट गुरां की देह प्रतख हर धन धन सतगुरु श्री गुरु ग्रंथ साहिब महाराज जी परम पवित्र सत संगत हजूरी दे अंदर नामें पातशाह धर्म रखक शहीद सतगुरु धन धन श्री गुरु तेग बहादुर साहिब महाराज जी दे परम पवित्र भजन बंदगी अस्थान गुरुद्वारा श्री भोरा साहिब जी पातशाही नौवीं विखे संध्या के समय के सजे हुए दीवाना के अंदर हाजरियां भर के गुरु महाराज जी दियां बख्शां प्राप्त कर रहे गुरु प्यारी खालसा साध संगत जी सतगुरु साहिब जी के पवित्र इतिहास नूं सरवण करन वास्ते आप नेता प्रति दी तरह गुरचरणा विच जुड़ मिल बैठे हो धन धन श्री गुरु गोबिंद सिंह साहिब जी महाराज जंग जितण तों बाद पौंटा साहिब तों आनंदपुर साहिब नूं चले हन रस्ते दे विच जिथे पड़ा कीता नाहन दे राजे नूं पता लगा कि महाराज कलगीधर साहिब वापस आनंदपुर जा रहे ने तंगरीबन आवाज सतगुरां नूं रोकण दे लई अपना दूत भेजिया कि महाराज दे मैनूं दर्शन हो जाण मेदनी प्रकार ने अपना दूत भेजिया है कि सतगुरु जी लाहड़पुर नगर है इत्थे नेड़े उत्थे आप जी रुक जाओ एक दो दिनां दे विच राजा तुहानूं मिलण वास्ते आएगा गुरु साहिब उहदी बेनती मन के रुक गए पर इंज कीता भी जेड़ा बाकी सारा वहीर है वह मामा कृपाल चंद जी की अगवाई दे विच महाराज साहब ने आनंदपुर तोर दिता कि जेड़े जख्मी हैं इन्हों की भी खबर लियो राह विच भी ते उत्थे पहुँच के भी संभाल करियो कुछ महाराज ने सिख अपने नाल सूरमे कुछ रखे हन वहीर सारा भेजता इत्थे शिकार खेडदे ने बारह दिन लंघ गए राजा दर्शन कर नहीं आया वकील रोज़ आ जाता
ਵੀ ਮਹਾਰਾਜ ਕੋਈ ਕੰਮ ਪੈ ਜਾਂਦਾ ਇਹ ਦਰਸ਼ਨ ਕਰਨ ਜ਼ਰੂਰ ਆਵੇਗਾ। ਅਖੀਰ ਵਕੀਲਾਂ ਦੇ ਨਾਲ ਜਦੋਂ ਉਹਨੇ ਆਪਣੇ ਮੰਤਰੀਆਂ ਦੇ ਨਾਲ ਸਲਾਹ ਕੀਤੀ ਅਤੇ ਮੰਤਰੀਆਂ ਨਾਲ ਸਲਾਹ ਕੀਤੀ ਵੀ ਮੈਨੂੰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ, ਉਹਨਾਂ ਕਿਹਾ ਵੀ ਨਾ ਜਾ, ਕਿਉਂਕਿ ਪਹਾੜੀ ਰਾਜਿਆਂ ਨਾਲ ਗੁਰੂ ਦਾ ਯੁੱਧ ਹੋਇਆ ਏ, ਆਪਣੇ ਭਰਾਵਾਂ ਨਾਲੋਂ ਟੁੱਟ ਜਾਏਗਾ, ਇਕੱਲਾ ਰਹਿ ਜਾਏਗਾ, ਔਖਾ ਹੋਏਗਾ। ਪਹਿਲਾਂ ਹੀ ਮਨ ਡੋਲਿਆ ਸੀ, ਫਿਰ ਬਿਲਕੁਲ ਹੀ ਉਹਨੇ ਮਨਾ ਹੀ ਕਰਤਾ। ਆਪਣੇ ਥਾਂ 'ਤੇ ਇੱਕ ਦੀਵਾਨ ਆਪਣਾ ਭੇਜਣ ਦੇ ਲਈ ਤਿਆਰ ਕੀਤਾ ਵੀ ਚੰਗੀਆਂ ਚੰਗੀਆਂ ਭੇਟਾਵਾਂ ਦੀਵਾਨ ਦੇ ਰਾਹੀਂ ਭੇਜ ਦਈਏ, ਅਤੇ ਨਾਲ ਹੀ ਗਰੀਬ ਨਿਵਾਜ ਸਤਿਗੁਰੂ ਦੇ ਕੋਲ ਇੱਕ ਵਕੀਲ ਭੇਜਿਆ ਮੇਦਨੀ ਪ੍ਰਕਾਸ਼ ਨੇ ਪਹਿਲਾਂ ਦੱਸਣ ਲਈ ਵੀ ਮਹਾਰਾਜ ਰਾਜਾ ਤਾਂ ਨਹੀਂ ਆ ਸਕਦਾ, ਆਪਣਾ ਇੱਕ ਦੀਵਾਨ ਭੇਜਣ ਲੱਗਾ ਹੈ। ਮਹਾਰਾਜ ਸੁਣ ਕੇ ਬੀਰਸ ਵਿੱਚ ਆ ਗਏ, ਸਤਿਗੁਰਾਂ ਮਨਾ ਕਰਤਾ। ਸਤਿਗੁਰੂ ਕਹਿੰਦੇ ਵੀ ਜੇ ਸਾਡੇ ਨਾਲ ਰਾਜਾ ਮਿਲ ਨਹੀਂ ਆਉਂਦਾ ਤਾਂ ਆਪਣਾ ਕੋਈ ਬੰਦਾ ਵੀ ਨਾ ਭੇਜੇ, ਨਹੀਂ ਜੇ ਸਾਡੇ ਸੂਰਮਿਆਂ ਨੇ ਉਹਨੂੰ ਲੁੱਟ ਲੈਣਾ ਤਾਂ ਫਿਰ ਨਾ ਕਹੇ ਅਸੀਂ ਰੋਕਾਂਗੇ ਵੀ ਨਹੀਂ। ਸਤਿਗੁਰੂ ਮਹਾਰਾਜ ਨੇ ਜਾਣਿਆ ਵੀ ਕਾਇਰ ਨਿਕਲਿਆ, ਗੀਧੀ ਨਿਕਲਿਆ, ਪਹਾੜੀ ਰਾਜਿਆਂ ਕੋਲ ਫਤਿਹ ਸ਼ਾਹ ਭੀਮ ਚੰਦ ਆਦਿਕ ਤੋਂ ਡਰ ਕੇ ਸਾਡੇ ਨਾਲ ਮੇਲ ਮਿਲਾਪ ਕਰਨ ਨਹੀਂ ਆਇਆ। ਇੱਦਾਂ ਵਿਚਾਰ ਕਰਕੇ 13ਵਾਂ ਦਿਨ ਸੀ ਮਹਾਰਾਜ ਸਾਹਿਬ ਜੀ ਇੱਥੋਂ ਅੱਗੇ ਨੂੰ ਅਨੰਦਪੁਰ ਸਾਹਿਬ ਨੂੰ ਜਾਣ ਵਾਸਤੇ ਤਿਆਰ ਹੋਏ। ਜਿੱਥੇ ਸਤਿਗੁਰੂ ਜੀ ਠਹਿਰੇ ਉੱਥੇ ਗੁਰਦੁਆਰਾ ਟੋਕਾ ਸਾਹਿਬ ਬਣਿਆ ਹੋਇਆ, 13 ਦਿਨ ਮਹਾਰਾਜ ਰਹੇ। ਇੱਥੇ ਹੀ ਇੱਕ ਹੋਰ ਵੀ ਘਟਨਾ ਹੋਈ, ਸਤਿਗੁਰਾਂ ਦੇ ਊਟ ਇੱਕ ਰੰਗੜਾਂ ਦੇ ਨਗਰ ਦੇ ਲੋਕ ਚੋਰੀ ਕਰਕੇ ਲੈ ਗਏ। 2 ਨਗਰ ਸਨ ਨਿੱਕੇ ਨਿੱਕੇ ਨੇੜੇ 2 ਊਠ ਕਿਸੇ ਨੇ ਚੋਰੀ ਕੀਤੇ। 2 ਨਗਰਾਂ ਦੇ ਲੋਕਾਂ ਨੂੰ ਸੱਦ ਕੇ ਮਹਾਰਾਜ ਨੇ ਪੁੱਛਿਆ ਵੀ ਸਾਡੇ ਊਠ ਤੁਸੀਂ ਲਏ ਆ? ਮੰਨਿਆ ਕੋਈ ਨਹੀਂ। ਫਿਰ ਇੱਕ ਫਕੀਰ ਨੂੰ ਮਹਾਰਾਜ ਨੇ ਭੇਜਿਆ ਵੀ ਮੰਗਣ ਦੇ ਬਹਾਨੇ ਜਾਂ ਰੰਗੜਾਂ ਦਾ ਪਿੰਡ ਵੇਖ ਕੇ ਆ, ਉੱਥੇ ਊਠ ਨਿਸ਼ਾਨਦੇਹੀ ਹੋ ਗਈ। ਮਹਾਰਾਜ ਜੀ ਨੇ ਫਿਰ ਸੱਦੇ ਸਾਰੇ, ਅਤੇ ਗਰੀਬ ਨਿਵਾਜ ਸਾਹਿਬ ਕਹਿੰਦੇ ਵੀ ਅਮਾਨਤੀ ਹੀ ਹੁਣ ਆਪਣੇ ਆਪ ਤੁਸੀਂ ਦੇ ਜਾਓ ਊਠ, ਨਹੀਂ ਤਾਂ ਲੁੱਟੇ ਜਾਓਗੇ, ਹੈਗੇ ਤਾਂ ਤੁਸੀਂ ਸਜ਼ਾ ਦੇ ਹੱਕਦਾਰ ਹੋ, ਪਰ ਜੇ ਆਪੇ ਊਠ ਦੇ ਜਾਓਗੇ ਤਾਂ ਫਿਰ ਤੁਹਾਡਾ ਬਚਾਅ ਹੋਵੇਗਾ। ਨਾਲ ਹੀ ਐਸਾ ਮਹਾਰਾਜ ਜੀ ਨੇ ਵਚਨ ਵੀ ਕਰਤਾ 10ਵੇਂ ਪਾਤਸ਼ਾਹ ਨੇ ਕਿ ਜਿਹੜੇ ਫਕੀਰਾਂ ਦੇ ਨਗਰ ਦੇ ਹਨ ਇਹਨਾਂ ਨੂੰ ਸਦਾ ਲਾਹਾ ਹੋਵੇਗਾ, ਜਿਹੜਾ ਨਗਰ ਰੰਗੜਾਂ ਦਾ ਜਿਹੜਾ ਨਗਰ ਹੈ ਇਹਨੂੰ ਸਦਾ ਘਾਟਾ ਪਵੇਗਾ। ਇਹ ਸ਼ੁੱਭ ਹਨ ਫਕੀਰ, ਇਹ ਖੋਟੇ ਹਨ ਰੰਗੜ, ਇਹਨਾਂ ਨੂੰ ਸਦਾ ਲਾਹਾ, ਇਹਨਾਂ ਨੂੰ ਸਦਾ ਟੋਟਾ, ਲਾਹਾ ਟੋਟਾ ਕਰਕੇ ਹੀ ਉਹ ਨਗਰ ਪ੍ਰਸਿੱਧ ਨੇ। ਅਤੇ ਅੱਜ ਤੀਕਰ ਵੀ ਮਹਾਰਾਜ ਦੀਆਂ ਬਖਸ਼ਿਸ਼ਾਂ ਉਹ ਲਾਹਾ ਨਗਰ ਵਾਲਿਆਂ 'ਤੇ ਵਰਤਦੀਆਂ ਨੇ, ਟੋਟੇ ਨਗਰ ਵਾਲੇ ਜਿਹੜੇ ਹਨ ਉਹਨਾਂ ਦੇ ਟੋਟਾ ਹੀ ਪਿਆ ਰਹਿੰਦਾ, ਘਾਟਾ ਪਿਆ ਰਹਿੰਦਾ ਹੈ। ਐਸੀ ਖੇਡ ਕਲਗੀਧਰ ਮਹਾਰਾਜ ਜੀ ਨੇ ਵਰਤਾਈ। ਇੱਥੋਂ ਹੁਣ 13 ਦਿਨ ਬਾਅਦ ਮਹਾਰਾਜ ਜੀ ਵਾਪ ਅੱਗੇ ਨੂੰ ਫਿਰ ਚੱਲਣ ਲੱਗੇ ਨੇ। ਜਦੋਂ ਮੇਦਨੀ ਪ੍ਰਕਾਸ਼ ਸਤਿਗੁਰਾਂ ਨੂੰ ਰੋਕ ਵੀ ਲਿਆ ਪਰ ਦਰਸ਼ਨ ਕਰਨ ਹੀ ਆਇਆ ਤਾਂ ਗਰੀਬ ਨਿਵਾਜ ਤੁਰਨ ਲੱਗੇ ਹਨ। ਜਿਵੇਂ ਪਾਤਸ਼ਾਹ ਜੀ ਇੱਥੋਂ ਚੱਲ ਕੇ ਰਾਏਪੁਰ ਦੀ ਰਾਣੀ ਦੇ ਕਹਿਣ 'ਤੇ ਉੱਥੇ ਰਹਿੰਦੇ ਹਨ, ਉਹਨੂੰ ਦਰਸ਼ਨ ਦੇ ਕੇ ਨਿਹਾਲ ਕਰਦੇ ਨੇ, ਉੱਥੋਂ ਫਿਰ ਅਨੰਦਪੁਰ ਸਾਹਿਬ ਨੂੰ ਆਉਣਗੇ। ਇਹ ਪ੍ਰਸੰਗ ਆਪਾਂ ਅੱਜ ਸਰਵਣ ਕਰਾਂਗੇ। ਆਓ ਚਿੱਟਿਆਂ ਬਾਜਾਂ ਵਾਲੇ ਅੰਮ੍ਰਿਤ ਕੇ ਦਾਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਚਰਨ ਕਮਲਾਂ ਦਾ ਧਰੀਏ ਧਿਆਨ, ਰਸਨਾ ਕਰੋ ਪਵਿੱਤਰ ਸਾਰੀ ਸੰਗਤ, ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੁਹਰਾ ਜੈ ਸਤਿਗੁਰ ਡੇਰਾ ਕੀਓ। ਭਾਈ ਸੰਤੋਖ ਸਿੰਘ ਜੀ ਕਹਿੰਦੇ ਵੀ ਜਿੱਥੇ ਮੇਦਨੀ ਪ੍ਰਕਾਸ਼ ਦੇ ਕਹਿਣ 'ਤੇ ਲਹਿੜਪੁਰ ਨਗਰ ਦੇ ਨੇੜੇ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਡੇਰਾ ਕੀਤਾ, ਆਪਣਾ ਉਤਾਰਾ ਕੀਤਾ ਸੀ। 13 ਦਿਨ ਮਹਾਰਾਜ ਜੀ ਇੱਥੇ ਟਿਕੇ ਰਹੇ, 13 ਦਿਨ ਸਤਿਗੁਰੂ ਮਹਾਰਾਜ ਨੇ ਆਪਣਾ ਪੜਾ ਰੱਖਿਆ। ਸਿੰਘ ਕਵੀ ਭਾਈ ਸੰਤੋਖ ਸਿੰਘ ਜੀ ਜਦੋਂ ਇਹ ਕਥਾ ਲਿਖ ਰਹੇ ਸਨ ਉਦੋਂ ਨਾਲ ਇਹ ਉਸ ਵੇਲੇ ਦੇ ਹਿਸਾਬ ਨਾਲ ਬਚਨ ਲਿਖਦਾ ਵੀ ਹੁਣ ਉਹ ਜਿਹੜੀ ਜਗ੍ਹਾ ਹੈ ਉੱਥੇ ਗੁਰੂ ਕੇ ਸਿੰਘ ਉਹ ਕਾਫੀ ਜਿਨ੍ਹਾਂ ਨੇ ਉਸ ਸਥਾਨ ਤੇ ਆ ਕਰਕੇ ਜਾਗਾ ਬਣਾ ਲਈ, ਭਾਵ ਜਗ੍ਹਾ ਅਸਥਾਨ ਬਣਾ ਲਿਆ ਜਿੱਥੇ ਮਹਾਰਾਜ ਕਲਗੀਧਰ ਸਾਹਿਬ 13 ਦਿਨ ਟਿਕੇ ਸਨ ਲਹਿੜਪੁਰ ਨਗਰ ਦੇ ਨੇੜੇ।
उत्थे गुरु के संघा ने कवि जी कहते भी महाराज जी जाल विच अस्थान बना लिया। निशानी संद अब गुर जागा नाम को। ओ जिथे हुण कलगी धर महाराज जी चरण छो प्राप्त धरती है उसका नाम भगत टोका। कहिंदे टोका कहिंदे ने टोका साहिब नाम का गुरद्वारा बनया है साध संगत इस स्थान दे उत्ते दिल्ली वाले महापुरख कार सेवा वाले उह सेवावां करा रहे। बड़ा सोहना रमणीक स्थान है जिहड़े गुरसिख दर्शन करके आउंदे दसदे हन। धन गुरु कलगी धर महाराज जी दे 13 दिन इत्थे मुबारक चरण पए ते गुरु के संघा ने उह स्थान खोज के लभ के उत्थे स्थान बनाया ते गुरद्वारे दा नाम ही टोका साहिब है। सिंघन ते अमर सुन सुन। फिर कवि जी कहिंदे भी ओ मैं सिंघा दे कोलों कन्नी सुनिया जिहड़े कोई दर्शन करके आए हन। मैं आख बलोखा। अपनी अखां दा नाल तां नहीं कहिंदे भी मैं जाके वेखिया। कवि जी दी इमानदारी इह रही भाई संतोख सिंह जी दी भी जिहड़े स्थान दे आप खुद दर्शन कीते उत्थे लिख दिंदे भी मैं दर्शन कीते है। जिहदा किसे गुरसिख को सुनिया हुंदा उत्थे लिख दिंदे भी मैं सुनिया है भी उत्थे महाराज दी जात दे विच टोका साहिब गुरद्वारा बना लिया है। भई प्रात सतगुर चढ़े। उस स्थान तो फिर जदों अमृत वेला होया मेजनी प्रकाश नूं गीधी जाण के ਇਹ ਤਾਂ ਬੇਮੁੱਖ ਹੋ ਗਿਆ ਹੈ ਡਰਦਾ ਹੋਇਆ ਗੁਰੂ ਕਲਗੀ ਧਰ ਮਹਾਰਾਜ ਇੱਥੋਂ ਅਨੰਦਪੁਰ ਸਾਹਿਬ ਨੂੰ ਚੜੇ ਹਨ। ਵੱਜ ਉੱਠਿਓ ਨਗਾਰਾ। ਤੁਰਦੇ ਸਮੇਂ ਰਣਜੀਤ ਨਗਾਰਾ ਵੱਜ ਉੱਠਿਆ ਨਗਾਰੇ ਤੇ ਚੋਬਾਂ ਲੱਗ ਗਈਆਂ। ਮਹਾਰਾਜ ਦੀ ਸਮੂਹ ਫੌਜ ਘੋੜਿਆਂ ਦੇ ਉੱਤੇ ਸਵਾਰ ਹੋ ਗਈ ਕਾਠੀਆਂ ਕੱਸ ਕੇ ਸ਼ਸਤਰ ਦੋ ਧਾਰਾ ਸ਼ਸਤਰ ਧਾਰਨ ਕੀਤੇ ਨੇ ਜਿਨ੍ਹਾਂ ਦੇ ਵਿੱਚੋਂ ਦੋ ਧਾਰੇ ਦੋਹਰੀ ਧਾਰ ਵਾਲੇ ਖੰਡੇ ਵੀ ਹਨ ਕਿਰਪਾਨਾਂ ਵੀ ਹਨ ਵਰਸ਼ੇ ਨਿਜੇ। ਗ੍ਰਾਮਪੁਰ ਜਦੋਂ ਗੁਰੂ ਕਲਗੀ ਧਰ ਮਹਾਰਾਜ ਜੀ ਦਾ ਦਲ ਚੱਲਿਆ ਨਗਾਰੇ ਤੇ ਚੋਬਾਂ ਲਾਉਂਦਿਆਂ ਤਾਂ ਜਿਹੜੇ ਰਾਹ ਵਿੱਚ ਸ਼ਹਿਰ ਜਾਂ ਕੋਈ ਨਗਰ ਆਉਂਦੇ ਨੇ ਉਹਨਾਂ ਪਿੰਡਾਂ ਦੇ ਸ਼ਹਿਰਾਂ ਦੇ ਲੋਕ ਹਰ ਹਰ ਕੰਬਦੇ ਹਨ ਡਰਦੇ ਹਨ ਵੀ ਗੁਰੂ ਸਾਹਿਬ ਨੇ ਪਹਾੜੀ ਰਾਜਿਆਂ ਨੂੰ ਹਰਾ ਦਿੱਤਾ ਭਜਾ ਦਿੱਤਾ ਕਿਤੇ ਸਾਡਾ ਵੀ ਆ ਕੇ ਕੋਈ ਇੱਥੇ ਉਜਾੜਾ ਨੁਕਸਾਨ ਨਾ ਕਰ ਦੇਣ। ਸੁਲਮਾਰ ਬਕਾਰਾ ਜਦੋਂ ਗੁਰੂ ਕੇ ਸੂਰਮੇ ਮਾਰਾ ਬਕਾਰਾ ਕਰਦੇ ਨੇ ਨਾ ਲਾਹੌਰ ਜਿੱਤ ਲਾਂਗੇ ਦਿੱਲੀ ਜਿੱਤ ਲਾਂਗੇ ਆਹ ਜਿੱਤ ਲਾਂਗੇ ਗੁਰੂ ਕੇ ਸਿੱਖਾਂ ਦਾ ਮਾਰਾ ਬਕਾਰਾ ਸੁਣ ਕੇ ਰਾਹਾਂ ਦੇ ਨਗਰਾਂ ਸ਼ਹਿਰਾਂ ਦੇ ਲੋਕ ਡਰਦੇ ਹਨ। ਜਦੋਂ ਕਲਗੀ ਧਰ ਮਹਾਰਾਜ ਜੀ ਦਾ ਦਲ ਚੱਲਦਾ ਹੈ ਤਾਂ ਬੜੀ ਧੂਮ ਕਹਿੰਦੇ ਪੈਂਦੀ ਹੈ ਬਹੁਤ ਜ਼ਿਆਦਾ ਆਵਾਜ਼ਾਂ ਹੁੰਦਾ ਹੈ। ਸਰਦਾਰ ਤੇ ਜਿਹੜੇ ਕੋਈ ਨਗਰਾਂ ਦੇ ਸ਼ਹਿਰਾਂ ਦੇ ਕੋਈ ਸਰਦਾਰ ਕੋਈ ਚੌਧਰੀ ਕੋਈ ਮੁਖੀ ਹੁੰਦੇ ਉਹ ਡਰਦੇ ਹੀ ਅੱਗੋਂ ਆ ਕੇ ਗੁਰੂ ਕਲਗੀ ਧਰ ਮਹਾਰਾਜ ਜੀ ਨੂੰ ਮਿਲਦੇ ਦਰਸ਼ਨ ਕਰਦੇ ਹਨ। ਬਹੁਤ ਤਰ੍ਹਾਂ ਦੀਆਂ ਭੇਟਾਵਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਗੇ ਅਰਪਣ ਕਰਦੇ ਹਨ। ਮੁਖ ਮਿਲੇ ਮਖਾਨੇ ਤੇ ਆ ਕੇ ਗੁਰੂ ਕਲਗੀ ਧਰ ਮਹਾਰਾਜ ਜੀ ਨੂੰ ਮੁਖੋਂ ਬੋਲ ਕੇ ਬੇਨਤੀਆਂ ਕਰਦੇ ਨੇ ਦੋਏ ਹੱਥ ਜੋੜ ਕਰਕੇ ਦਾਨ ਤੇ ਦੇਤ ਪ੍ਰਭ ਬੇਨਤੀਆਂ ਕਰਦੇ ਮਹਾਰਾਜ ਅਸੀਂ ਤੁਹਾਡੀ ਸ਼ਰਨ ਹੈ ਸਾਡਾ ਕੋਈ ਨੁਕਸਾਨ ਨਾ ਹੋਵੇ ਤਾਂ ਉਹਨਾਂ ਦੀ ਬੇਨਤੀ ਸੁਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨਾਂ ਨੂੰ ਨਿਰਭੈਤਾ ਦਾ ਦਾਨ ਦਿੰਦੇ ਨੇ ਡਰਨ ਦੀ ਲੋੜ ਨਹੀਂ ਕਹਿੰਦੇ ਤੁਹਾਨੂੰ ਅਸੀਂ ਜਾਂ ਸਾਡੇ ਸਿੱਖ ਕੁਝ ਨਹੀਂ ਕਹਿਣਗੇ ਅਸੀਂ ਜਾਂ ਗੁਰੂ ਕੇ ਸੂਰਮੇ ਮਹਾਰਾਜ ਕਹਿੰਦੇ ਵੀ ਉਹਦੇ ਨਾਲ ਹੀ ਲੋਹਾ ਲੈਂਦੇ ਹਾਂ ਜਿਹੜਾ ਕੋਈ ਅੱਤ ਚੁੱਕਦਾ ਹੈ ਜਿਹੜਾ ਕੋਈ ਬਹੁਤਾ ਹੰਕਾਰ ਵਿੱਚ ਹੁੰਦਾ ਹੈ ਆਮ ਲੋਕਾਂ ਦੀ ਤਾਂ ਅਸੀਂ ਰੱਖਿਆ ਕਰਦੇ ਹਾਂ ਤੁਹਾਨੂੰ ਨਗਰਾਂ ਵਾਲਿਆਂ ਨੂੰ ਡਰਨ ਦੀ ਲੋੜ ਨਹੀਂ ਸਾਥੋਂ ਚਿੰਤਾ ਠਾਨੇ ਪਾਤਸ਼ਾਹ ਕਹਿੰਦੇ ਤੁਸੀਂ ਕਾਹਤੋਂ ਚਿੰਤਾ ਕਰਦੇ ਹੋ ਚਿੰਤਾ ਦੀ ਲੋੜ ਨਹੀਂ ਅਸੀਂ ਕੋਈ ਆਮ ਰਾਜਿਆਂ ਵਰਗੇ ਥੋੜ੍ਹਾ ਹੈ ਵੀ ਸਾਰੇ ਲੋਕਾਂ ਨੂੰ ਨਗਰਦਿਆਂ ਨੂੰ ਵੀ ਅਸੀਂ ਨੁਕਸਾਨ ਪਹੁੰਚਾਵਾਂਗੇ ਅਸੀਂ ਤਾਂ ਮਹਾਰਾਜ ਸਾਹਿਬ ਕਹਿੰਦੇ ਜੰਗ ਕੇਵਲ ਰਾਜਿਆਂ ਨਾਲ ਕੀਤਾ ਉਹ ਵੀ ਜੇ ਉਹਨਾਂ ਨੇ ਹੰਕਾਰ ਕਰਕੇ ਫੌਜ ਲਿਆਂਦੀ ਤਾਂ ਕੀਤਾ ਸੋ ਇਸ ਕਰਕੇ ਤੁਸੀਂ ਚਿੰਤਾ ਨਾ ਕਰੋ ਨਗਰਾਂ ਦੇ ਸਰਦਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆ ਕੇ ਮਿਲਦੇ ਨੇ
दर्शन करते हैं गुरु कलगी धर महाराज उन्हें हौसला देंदे हैं दधी दुगद बहुदे मिले फिर दही दे घड़े दुध दे घड़े भर भर के लियांदे महाराज साहब जी नूं भेटा दे के फिर मिलदे हैं श्री प्रभ मुख देखे आके श्री श्रोमणी गुरु कलगी धर महाराज जी दे मुखार बिंद दर्शन करते हैं भगवान श्री कृष्ण ते कईयां दी जिहड़ी भावना क्योंकि कोई कृष्ण दा कोई राम दा उपासक सी महाराज साहब नूं मिलण तों पहलां तां जदों कलगी धर महाराज दे दर्शन करदे आ तां उहनां दी भावना ऐसी कोई कहिंदा वी इह तां इउं लगदा वी रामचंद्र ही हन जिहड़ा कृष्ण दा भगत है उह महाराज जी दे दर्शन करके कहिंदा इउं लगदा वी इह कृष्ण ही हन उहनां दी भावना उत्थे टिकी हुई सी महाराज दे विचों ही उहनां नूं राम कृष्ण दा रूप दिखदा है मतवंत परेख ते मतवंत परेख है जिहड़े चंगी कोई अकल बुद्ध वाले हन उह इस तरां दी परख करदे हन महाराज साहिब जी नूं उही रूप जाणदे हन लखै सफलता हीरकै ते जिहड़ा महाराज साहिब जी दे दर्शन करदा है दर्शन करके ते सफलता प्राप्त हुंदी है लाभ सुनै नाम ਤਰ੍ਹਾਂ ਦੇ ਨਾਲ ਦਰਸ਼ਨ ਕਰਨ ਦਾ ਲਾਭ ਲੈਂਦੇ ਨੇ ਦਸਮ ਪਾਤਸ਼ਾਹ ਦੇ ਦਰਸ਼ਨ ਕਰਕੇ ਜਨ ਸਕੇ ਲਖੈ ਸੁੰਦਰ ਤੇ ਕਈ ਇਸ ਤਰ੍ਹਾਂ ਕਹਿੰਦੇ ਆ ਵੀ ਮਾਨੋ ਵੀ ਜਿੰਨੀ ਵੀ ਸੁੰਦਰਤਾ ਹੁੰਦੀ ਹੈ ਨਾ ਕੁੱਲ ਜਹਾਨ ਦੀ ਉਹਨੂੰ ਇਕੱਠਿਆਂ ਕਰਕੇ ਰਜਵੇਦ ਸੁਖ ਦੇਣਾ ਆ ਕਹਿੰਦੇ ਪਰਮੇਸ਼ਰ ਨੇ ਜਾਣੋ ਵੀ ਸਾਰੀ ਜਿਹੜੀ ਸੁੰਦਰਤਾ ਇਕੱਠੀ ਕਰਕੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਰੂਪ ਬਣਾ ਦਿੱਤਾ ਹੈ ਕੁੱਲ ਜਹਾਨ ਦੀ ਜਿਹੜੀ ਸੁੰਦਰਤਾ ਏ ਕਈ ਐਸਾ ਵੇਖ ਕੇ ਅੰਦਾਜ਼ਾ ਲਾਉਂਦੇ ਵੀ ਮਨ ਨੂੰ ਦਸਵੇਂ ਪਾਤਸ਼ਾਹ ਦੇ ਸਰੂਪ ਦੇ ਵਿੱਚ ਹੀ ਭਰ ਦਿੱਤੀ ਵਾਹਿਗੁਰੂ ਨੇ ਕਰਾਣੀ ਕੋ ਰਾਏਪੁਰ ਏਦਾਂ ਮਹਾਰਾਜ ਸਾਹਿਬ ਨਗਰੋਂ ਨਗਰੀ ਹੁੰਦੇ ਅਨੰਦਪੁਰ ਨੂੰ ਆ ਰਹੇ ਸਨ ਇੱਕ ਰਾਹ ਦੇ ਵਿੱਚ ਰਾਏਪੁਰ ਨਗਰ ਸੀ ਜਿਹਨੂੰ ਹੁਣ ਰਾਏਪੁਰ ਰਾਣੀ ਕਰਕੇ ਹੀ ਉਹਦਾ ਨਾਮ ਪ੍ਰਸਿੱਧ ਹੋ ਗਿਆ ਹੈ ਰਾਏਪੁਰ ਨਗਰ ਦੇ ਵਿੱਚ ਰਾਣੀ ਰਾਜ ਕਰਦੀ ਸੀ ਰਾਮੈ ਕੋ ਨਾਮ ਉਹਦੇ ਨਗਰ ਦਾ ਨਾਮ ਹੀ ਰਾਏਪੁਰ ਹੈ ਰਾਜ ਰਾਣੀ ਤਾਂ ਉੱਥੇ ਰਾਣੀ ਰਾਜ ਕਰ ਰਹੀ ਸੀ ਸੁਤ ਜਿਸ ਅਬਰਾਮ ਜਿਸ ਦੇ ਘਰ ਦੇ ਵਿੱਚ ਬੜਾ ਸੋਹਣਾ ਇੱਕ ਪੁੱਤਰ ਜਨਮਿਆ ਹੈ ਅਨੰਦਪੁਰ ਕੇ ਪੰਥ ਮੈਂ ਤੇ ਜਦੋਂ ਇਧਰੋਂ ਪਾਉਂਟਾ ਸਾਹਿਬ ਵੱਲੋਂ ਮਹਾਰਾਜ ਅਨੰਦਪੁਰ ਸਾਹਿਬ ਨੂੰ ਜਾ ਰਹੇ ਨੇ ਤੇ ਉਸੇ ਰਸਤੇ ਦੇ ਵਿੱਚ ਪਿਓ ਨਿਹਰਾਵਾ ਉਹਦਾ ਜਿਹੜਾ ਨਗਰ ਸੀ ਰਾਏਪੁਰ ਉਹ ਅਨੰਦਪੁਰ ਦੇ ਰਾਹ ਨੂੰ ਜਾਂਦੇ ਆ ਬਿਲਕੁਲ ਥੋੜਾ ਜਿਹਾ ਹਟ ਕੇ ਨੇੜੇ ਹੀ ਸੀ ਸਤਿਗੁਰ ਆਗਮਨ ਕੋ ਤਾਂ ਉਹਨੂੰ ਖਬਰ ਹੋਈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਉਂਟਾ ਸਾਹਿਬ ਤੋਂ ਚੱਲ ਕੇ ਅਨੰਦਪੁਰ ਸਾਹਿਬ ਜਾ ਰਹੇ ਨੇ ਤੇ ਇਧਰ ਮੇਰੇ ਨਗਰ ਦੇ ਨੇੜੇ ਦੀ ਹੀ ਉਹਨਾਂ ਨੇ ਲੰਘਣਾ ਹੈ ਪ੍ਰਮੋਦ ਬੜਾਵਾ ਰਾਣੀ ਨੂੰ ਬੜੀ ਖੁਸ਼ੀ ਹੋਈ ਬੜਾ ਚਿੱਤ ਦੇ ਵਿੱਚ ਚਾਅ ਉਤਸ਼ਾਹ ਵਧਿਆ ਵੀ ਗੁਰੂ ਦਸਮ ਪਾਤਸ਼ਾਹ ਕਲਗੀਧਰ ਸਾਹਿਬ ਜੀ ਨੇ ਮੇਰੇ ਨਗਰ ਦੇ ਨੇੜੇ ਦੀ ਲੰਘ ਕੇ ਜਾਣਾ ਹੈ ਮਨ ਕਾਮਨਾ ਮਨ ਦੇ ਵਿੱਚ ਇਹ ਭਾਵਨਾ ਹੈ ਵੀ ਗੁਰੂ ਕਲਗੀਧਰ ਸਾਹਿਬ ਐਸੇ ਨੇ ਪੁਰਵਤ ਹੈ ਮਨ ਕਾਮਨਾ ਵੀ ਜਿਹੜਾ ਵੀ ਉਹਨਾਂ ਦੀ ਚਰਨ ਸ਼ਰਨ ਆਉਂਦਾ ਏ ਉਹਦੇ ਮਨ ਦੀ ਕਾਮਨਾ ਭਾਵਨਾ ਪੂਰੀ ਕਰ ਦਿੰਦੇ ਹਨ ਸ਼ਰਧਾ ਧਾਰੀ ਮਹਾਰਾਜ ਸਾਹਿਬ ਨੂੰ ਜਿਹੜਾ ਵੀ ਸ਼ਰਧਾ ਧਾਰ ਕੇ ਦਰਸ਼ਨ ਕਰਦਾ ਏ ਕਲਗੀਧਰ ਸਾਹਿਬ ਉਹਦੀ ਸ਼ਰਧਾ ਪੂਰੀ ਕਰਦੇ ਹਨ ਉਹਦੇ ਜਿਹੜਾ ਵੀ ਭਾਵਨਾ ਰੱਖਦਾ ਹੈ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਰੇ ਭਾਵ ਸਭ ਹਿਰਦੇ ਕੋ ਸਭ ਕੋਈ ਵੀ ਹੋਵੇ ਜਿਹੜਾ ਦਿਲ ਦੀ ਭਾਵਨਾ ਦਿਲ ਦੀ ਸ਼ਰਧਾ ਕਲਗੀਧਰ ਮਹਾਰਾਜ ਤੇ ਕਰੇ ਸਭ ਸੁਖ ਭਾਰੀ ਸਾਰਿਆਂ ਨੂੰ ਮਹਾਰਾਜ ਭਾਰੀ ਸੁਖ ਆਨੰਦ ਬਖਸ਼ ਦਿੰਦੇ ਹਨ ਐਸੀ ਵਡਿਆਈ ਰਾਣੀ ਨੇ ਗੁਰੂ ਕਲਗੀਧਰ ਮਹਾਰਾਜ ਦੀ ਸੁਣੀ ਹੈ ਇਤਿਹਾਸਕ ਜਸ ਸੋਨ ਇਤਿਹਾਸਕ ਜਦੋਂ ਜਸ ਕੰਨਾਂ ਦੇ ਵਿੱਚ ਸੁਣਿਆ ਵੀ ਗੁਰੂ ਕਲਗੀਧਰ ਮਹਾਰਾਜ ਸਭ ਨੂੰ ਨਿਹਾਲ ਕਰ ਦਿੰਦੇ ਨੇ ਸੰਗਤਨੇਰਾ ਇਹ ਵੀ ਦੱਸਣ ਵਾਲਿਆਂ ਦੱਸਿਆ ਵੀ ਮਹਾਰਾਜ ਦੇ ਨਾਲ ਹੋਰ ਵੀ ਬਹੁਤਾ ਦਲ ਹੈ ਬੜੇ ਸੂਰਮੇ ਹਨ ਰਹਿੰਦੇ ਸ਼ਿਤ ਰਾਜ ਕੋ ਹਰੇ ਦੇਸ਼ ਸ਼ਿਤ ਰਾਜ ਕੋ ਪਾਤਸ਼ਾਹ ਜੀ ਜੇ ਚਾਹੁਣ ਜਿਹਦਾ ਮਰਜ਼ੀ ਕਹਿੰਦੇ ਵੀ ਰਾਜ ਭਾਗ ਖੋ ਸਕਦੇ ਹਨ ਇੰਨੀ ਤਾਕਤ ਦੇ ਮਾਲਕ ਨੇ ਸਮਰੱਥ ਮਡੇਰਾ ਜਿਹਨੂੰ ਚਾਹੁਣ ਰਾਜ ਬਖਸ਼ ਸਕਦੇ ਹਨ ਜਿਹਦਾ ਚਾਹੁਣ ਰਾਜ ਖੋ ਸਕਦੇ ਨੇ ਐਸੇ ਵੱਡੇ ਸਮਰੱਥਾਵਾਨ ਹਨ ਮਾਰ ਮਗ ਜਾ ਤੇ ਮਹਾਰਾਜ ਦਾ ਜਸ ਸੁਣ ਕੇ ਰਾਏਪੁਰ ਦੀ ਰਾਣੀ
इन्हें ध्यान रखे अपने कह के सेवका नूं भी महाराज का दल जदों कोई नेड़े आ जाए तो मैनू खबर देनी है। जदों आ के खबर दिती भी महाराज साहब बस इत्थों दी लंघणी वाले ने अपने नगर के नेड़ों तो राणी अपने नगर चो महलों चो निकल के बाहर पौंडा साहब तो आनंदपुर साहब जो राह जांदा उत्थे आ गई। महाराज दे आउण तो पहला ही राणी अगे खलो गई आके रायपुर दे ते जदों कुछ समा खलोती रही फिर की वेखे आए ती नीले घोड़े दे उत्ते असवार हो के कलगीधर महाराज आ रहे हन। घोड़े दी असवारी की घोड़े दे सवार हन पातशाह नेड़े आए सतगुरां दे अगे धौण चुका के हाथ जोड़ करके जदों महाराज दे नेड़े आई है सतगुरां नूं मत्था टेकिया राणी ने घोड़े दे चढ़े ने महाराज सतगुरां नूं नमस्कार कीती है। महाराज भी राह दे विच जांदिया होया राणी दी भावना वेख करके सतगुरु साहिब ने घोड़े का काजा खिंचया दे खलो गए क्योंकि पातशाह जी प्रेमियां दे वस विच हन गुरु नूं होर कोई वस नहीं कर सकदा। कमल वर्गे चरण गुरु गोबिंद सिंह महाराज दे घोड़े दीआं रकाबां दे विच हन जिस रकाब विच गुरु कलगीधर महाराज दे चरण ने एक पासे हो के राणी ने अपना सिर महाराज दे चरणां दे उत्ते रख दिता। फिर अपने हथां दे नाल महाराज दे चरणां नूं जोड़े दी धूड़ी नूं स्पर्श कीता है। मुख पर लावा नेत्रां दे उत्ते हथ फेरे राणी ने अपने मुख दे उत्ते महाराज कलगीधर जी दे चरणां दी धूल लाई है। हथ जोड़ के कहण लगी हे प्रभु गुरु कलगीधर महाराज जी मैं तुहाडी दासी होई हां मैनूं अपनी सेवकणी जाण लवो करुणा कीजै ते मेरे उत्ते भी महाराज कृपा करो जिवें अपने सेवकां दे उत्ते तुसीं तरस करदे मेरे ते तरस करो। उतर लगावो सिमर ने जो रहम ते करो भी पातशाह अज दा उतारा करके ते डेरा जिहड़ा है ना इत्थे मेरे कोल मेरे नगर दे विच ही लवाउणा करो। मेरे मन दी भावना राणी महाराज नूं कहिंदी इही है भी महाराज अज दा जिहड़ा उतारा है ये रायपुर नगर दे विच करो इत्थे अपने दल दे समेत महाराज पड़ा लाओ मेरे मन दी भावना पूरी कर दिओ। जथा जगत सेवा करो जिन्नी महाराज मेरे च समर्था है ना मैं पूरी भावना दे नाल तुहाडी ते तुहाडे दल दी सिखां दी सेवा करांगी। सरदापुर मेरे दिल दे विच पातशाह बड़ी श्रद्धा बड़ी भावना है भी मैं आप जी दे राखियां दी सेवा करां तुहाडे सिखां दी सेवा करां। घोड़िया नूं राखी कहिंदे हन खालसाई बोली ते राणी कहिंदी महाराज तुहाडे राखियां दी तुहाडे सिखां दी तुहाडी सेवा करां ए मेरे दिल दी श्रद्धा है। पदम निज सदम में पातशाह फिर ये भी भावना है भी एक पड़ा करो नाले जिहड़े कमल अर्गे तुहाडे चरण हन ओ चरण मेरे घर दे विच महाराज इन्हां चरणां नूं फेरो भाव चरण मेरे घर दे वेहड़े च पाओ मैं अपने घर दे विच आया होया दे तुहाडे मुख दे तुहाडे सरूप दे दर्शन करां मेरी भावना है भी तुहाडा आ सरूप जिहड़ा घोड़े दे सवार है ये मैं अपने घर दे वेहड़े विच वेखां। महाराज रात जिहड़ी है इक इत्थे रायपुर दे विच रहो सुत अल्प बै एक मेरा पुत्र है जिहदी उम्र बिलकुल थोड़ी है हाला महाराज अपनी होश संभाल ही रहा है ओनू भी मैं आप जी दे चरण कमलां दे विच तुहाडी शरण विच लाउणा पाउणा चाहुंदी हां। मेरी भावना इहदे पिछे है भी मेरी अंश बंश जगत दे विच चलदी रहे ਇਹ ਮਹਾਰਾਜ ਜੀਓ ਮੈਂ ਤੁਹਾਡੇ ਕੋਲੋਂ ਸੁਖ ਦੇ ਸਹਿਜ ਵਰ ਪਾਉਣਾ ਚਾਹੁੰਦੀ ਆਪਣੇ ਪੁੱਤਰ ਨੂੰ ਤੁਹਾਡੇ ਚਰਨੀ ਲਾ ਕੇ
ते सुख दे सहत महाराज जीओ, मैं आप जी को एक बार पावांगी भी मेरी अंश वंश चलती रहे कायम रहे। प्रेम राणी जदों कलगीधर महाराज जी ने राणी दे हिरदे दा प्रेम वेख्या दीआं बेनतीआं सुनिया, मन्यो होए डेरा महाराज साहिब जी मन गए, कहन लगे ठीक है जे तेरी ये भावना है तां इत्थे अज रायपुर च ही असीं डेरा करांगे। उतरे प्रभु हुकम दिता महाराज ने उस वेले सिखां नूं दीवान आनंद चंद नूं भी सारे इत्थे उतारा करो। गुरु कलगीधर वी नीले तों हेठां उतर आए। सोना शुभ साफ सुथरा थां वेख करके महाराज साहिब जी ने दल दा पड़ा कर लिया। तंबू शमयाने तने गुरां दे हुकम दे नाल उस वेले तंबू तान दिते, शमयाने कनातां लग गईआं। लैन लगाए ते जिहड़े है घोड़े ने लैन विच लगाते, लैन तों भाव के कतार दे विच सारे घोड़े बन दिते हन। सिखन सुबट गन जिथे किथे भी गुरु महाराज दे जिहड़े समूह सिख सूरमे हन। विश्राम सो पाए सारिआं ने आपो अपना विश्राम पाउण दे लई टिकाणा कीता, घोड़िआं दे किले गड्डे अगाड़ा पाउण दे लई, फिर पछाड़ा पिछले चरण जिहड़े घोड़े दे पैर ने उहनां नूं रस्सी बन्नण दे लई अगाड़ा पछाड़ा पा के एक कतार विच घोड़े खड़े कर दिते। आप अपना आसन भी सोहना थां वेख के ला लिया। राणी अंतर जाए कारे एदां जदों पड़ा लग गया इत्थे राणी गुरां को आग्या लै के दल दी संभाल दे लई अंदर अपने घर महलां विच गई है। अटकर पिण दाना उस वेले जांदेआं सेवकां नूं भेजिआ वी दाणा ते पठे घा आदिक सब कुछ घोड़िआं दी सेवा लई लै के जावो। सेवा कर सब भांत सब तरह की जो भी सेवा की उत्थे लोड़ होंदी है ना दल दे वास्ते सब तरह की सेवा राणी ने करनी आरंभ कीती है। फिर गुरु के लंगरां दे वास्ते बहुत मिठाई खंड आदिक अते फिर इस तरह देसी घ्यो दे घड़िआं दे घड़े भर के भेजे हन। सूखम चावर चून माव सूखम बरीक किस्म दे बहुत तरह दीआं किस्मां दे बड़े चौल भी महाराज दे लंगरां दे लई भेजे। मन भाए जिन्ना लंगर दे विच बणना वरतना है खुला राणी ने लंगर दे विच रस्तां पहुँचा दित्तियां हन। सब दल लेकर आसन की सब दल ने जिहड़े लांगरी सिख सन उन्हां ने रस्तां बस्तां लै के ते लंगर तैयार कीता। व्यंजन शुभ खाए ते जदों लंगर तैयार हो गया कहिंदे वी सोहणे साफ बड़े स्वादले आनंददायक भोजन तैयार करके लंगर दे विच सब ने छके हन। बौर पठे निज मनोज तब बौर पठे निज मनोज तब जदों इदां लंगर प्रशादा छक लिया महाराज दे समेत सिखां ने, फिर राणी ने अपने कुछ सेवक महाराज जी दे पास भेजे हन। बेनती गाई एदा बेनती गाई बेनती कीती कलगीधर महाराज दे चरणां च सेवकां दे राही। हे महाराज राणी बेनती करदी है वी कल अमृत वेले आप जी ने घर दे विच महलां दे विच चरण पाउणे हन। सिख समुदाई अपने समूह सिख सारा ही महाराज दल लै करके घर दे विच समूह सूरमे लै के घर विच आउणा है। हारन बैठ कर ते पातशाह जी ओ मेरी भावना है वी तुहाडे समेत सब सिखां दे लई मैं लंगर घर दे विच तैयार करां ते आप कल अमृत वेले आ के सवेर दे समें समें दा जिहड़ा भोजन प्रशादा है ਉਹ ਮੇਰੇ ਘਰ ਦੇ ਵਿੱਚ ਬੈਠ ਕੇ ਛਕਣਾ ਕਰੋ। ਮੇਰਾ ਘਰ ਪਵਿੱਤਰ ਹੋ ਜਾਵੇਗਾ ਪਾਤਸ਼ਾਹ ਜੇ ਤੁਸੀਂ ਸਿੱਖਾਂ ਦੇ ਸਮੇਤ ਮੇਰੇ ਘਰ ਦੇ ਵਿੱਚ ਆਵੋਗੇ। ਇੱਕ ਮੁਕਾਮ ਪ੍ਰਭ ਜੀ ਕਰ ਹੇ ਪਾਤਸ਼ਾਹ ਜੀ ਉਹ ਇੱਕ ਮੁਕਾਮ ਇੱਕ ਪੜਾਅ ਤੁਸੀਂ ਮੇਰੇ ਘਰ ਦੇ ਵਿੱਚ ਕਰੋ। ਐਸੀ ਮਹਾਰਾਜ ਮੇਰੇ ਚਿੱਤ ਦੇ ਵਿੱਚ ਭਾਵਨਾ ਹੈ ਇਹੋ ਜੀ ਮੈਂ ਆਸ ਲਾਈ ਹੈ। ਆਸ ਹੁੰਦੀ ਹੈ ਵੀ ਭਵਿੱਖ ਵਿੱਚ ਸੋਚਣਾ ਵੀ ਇੱਦਾਂ ਹੋ ਜਾਵੇ ਵੀ ਮੇਰੀ ਆਸ ਇਹ ਹੈ ਵੀ ਘਰ ਵਿੱਚ ਹੋਵੋ ਮਹਾਰਾਜ ਸਿੱਖ ਤੁਹਾਡੇ ਹੋਣ ਲੰਗਰ ਬਣਿਆ ਹੋਵੇ ਅਸੀਂ ਸੇਵਾ ਕਰੀਏ ਤੁਸੀਂ ਛਕ ਰਹੇ ਹੋ ਇਹ ਮੇਰੀ ਆਸਾ ਹੈ ਮੇਰੇ ਚਿੱਤ ਦੀ ਖਾਹਿਸ਼ ਹੈ ਪੂਰੀ ਕਰ ਦਿਓ। ਜਥਾ ਸੁਖ ਸਭ ਭਏ ਇੱਦਾਂ ਸੇਵਕਾਂ ਨੇ ਬੇਨਤੀ ਕਰ ਦਿੱਤੀ ਹੈ ਭੋਜਨ ਪ੍ਰਸ਼ਾਦਾ ਰਾਤ ਦਾ ਛਕ ਕੇ ਮਹਾਰਾਜ ਦੇ ਸਮੇਤ ਸਾਰੇ ਹੀ ਸੌਂ ਗਏ। ਰੂਪ
पाना सब ने लंगर छकया है। गृपनी उठ बद प्रात का रात बतीत होई ता रानी वड़े तड़क ही अमृत वेले उठ करके करवाए स्नान आप भी स्नान कीता। जिन्हां ने लंगर तैयार करना सी करना सी उन्हां सारे नु कहा भी सण के सी स्नान करके चंगी तरह लो लंगर साफ करो। खूब दयावल पूरता फिर कहिंदे भी उस वेले पूप पूड़ियां ते हावल तिन मेलदा कड़ा प्रसाद कूड़े अते पूड़ियां आदक करवाए। राणी ने बहुत कहिंदे भी रुचि दे नाल आप लागे खलो करके तैयार करवाए सारे पकवान छकाउण दे लई। कचौरी दद मिलन फिर वड़े तैयार कीते कचौरियां अदे दही दे विच भल्ले आदक मलाए हन। पायस समुदाए ते सारिआं नूं इस तरह पायस समुदाए कहिंदे भी पायस की है खीर ते होर भी जिन्ने भी पदार्थ हुंदे ने शगन छकाउण वाले सारे तैयार कीते हन। करत पुंज कचावर करे फिर देसी घिओ दे विच भुंनदिआं होइआं तड़का लाउंदिआं होइआं बहुत सूखम ते बरीक ते लम्मे चौल तैयार कीते। जगपात लमेरे जिहड़े लम्मी किस्म दे हन दो तरह दे चौल तैयार कीते हन। मधुर सलवण प्रकार के इक तां मिठे वाले ने जिन्हां च मिठा पाया है दूसरे लून वाले हैं इस तरह दो प्रकार दे चौल तैयार कीते। सूखम बहुत तेरे जेड़े कवि जी कहते बहुत ही सूखम बरीक किस्म दे है बहुत ही लंबेरे हैं। दार मसाले अनक बिद अनेक तरह दे मसाले पा पा के मेवे गल पाए बहुत मेवे पाए हैं पदार्थों दे विच। गरीब भात की बहुत तरह दी रसोई तैयार कीती है तरह तरह दे गुरु कलगी धर्मा राज जी ने छकाउण वास्ते भोजन तैयार हो गए। स्वाद उपाए ते जेड़े अत्यंत कहिंदे स्वादले ने बड़ी भावना दे नाल बनाए हुए अनेक तां पदार्थ स्वादले ने उहदे विच सब तों वड्डी मिठास है राणी दी प्रेम भावना दी। उपकार चातुर महा फिर जेड़े रसोईए हन राणी दे लांगरी उह वी बड़े चतुर हन सियाणे हन भोजन पकाउण वास्ते। राणी ते राणी फिर आप लागे हो के जे कोई कमी पेशी लगदी है ते दसदी है वी इहदे विच आह पदार्थ होर पाओ इह च इन्ना लूण इन्ना मिठा घिओ इन्ना ਏਦਾਂ ਸਾਰਾ ਕੁਝ ਲਾਗੇ ਕਹਿ ਕਹਿ ਕੇ ਦੱਸ ਕੇ ਰਾਣੀ ਬਣਵਾ ਰਹੀ ਹੈ। ਅਨੇਕਾਂ ਤਰ੍ਹਾਂ ਦੀ ਰੀਤੀ ਦੇ ਨਾਲ ਰਾਣੀ ਬੜੀ ਸਿਆਣੀ ਸੀ ਰਸੋਈ ਵਾਸਤੇ ਲਾਂਗਰੀਆਂ ਨੂੰ ਦੱਸਦੀ ਹੈ ਜੇ ਕੋਈ ਕਮੀ ਲੱਗਦੀ ਹੈ ਤਾਂ ਬੜੀ ਸਮਤਵਾਨ ਬੜੀ ਕਹਿੰਦੇ ਸਿਆਣੀ ਜੋ ਰਾਏਪੁਰ ਦੀ ਰਾਣੀ ਹੈ। ਸਤਿਗੁਰ ਜਬ ਪ੍ਰਾਤ ਇੰਦਰ ਮਹਾਰਾਜ ਸਾਹਿਬ ਜੀ ਜਦੋਂ ਰਾਤ ਦਾ ਸਮਾਂ ਬਤੀਤ ਹੋਇਆ ਤੇ ਅੰਮ੍ਰਿਤ ਵੇਲੇ ਦਾ ਸਮਾਂ ਜਾਣ ਕਰਕੇ ਸੋਜ ਇਸ਼ਨਾਨ ਕੀਤਾ ਗੁਰੂ ਕਲਗੀਧਰ ਸਾਹਿਬ ਨੇ ਕਿਰਿਆ ਸੋਧ ਕੇ ਇਸ਼ਨਾਨ ਕੀਤਾ ਖੁੱਲੇ ਜਲ ਦੇ ਨਾਲ ਆਪਣੇ ਨਿੱਜ ਆਨੰਦ ਸਰੂਪ ਦੇ ਧਿਆਨ ਦੇ ਵਿੱਚ ਮਹਾਰਾਜ ਚੌਂਕੜਾ ਮਾਰ ਕੇ ਬਿਰਾਜਮਾਨ ਹੋ ਗਏ। ਨਾਨਾ ਜਿਸ ਸਰੂਪ ਦੇ ਵਿੱਚ ਨਾਨਾ ਤਰ੍ਹਾਂ ਦੇ ਭੇਦ ਨਹੀਂ ਹਨ ਜਿਵੇਂ ਆਪਾਂ ਨਾਨਾ ਤਰ੍ਹਾਂ ਦੇ ਸਰੂਪ ਦੇਖਦੇ ਹਾਂ ਨਾ ਸਾਨੂੰ ਵੱਖੋ ਵੱਖ ਪਰ ਜੋਤ ਇੱਕ ਹੀ ਹੈ ਅੰਦਰ ਜਿਨ੍ਹਾਂ ਨੂੰ ਸਮਝ ਆ ਜਾਂਦੀ ਹੈ ਜਿਹੜੇ ਵਾਹਿਗੁਰੂ 'ਚ ਨਾਨਾ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੇ ਕਈ ਤਰ੍ਹਾਂ ਦੇ ਭਾਂਤ ਭਾਂਤ ਦੇ ਕਹਿੰਦੇ ਜਿਹਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਭੇਦ ਨਹੀਂ ਹਨ ਜਿਹੜਾ ਇੱਕ ਰਸ ਇੱਕ ਸਰੂਪ ਹੈ ਉਸ ਸਰੂਪ ਦੇ ਵਿੱਚ ਕਲਗੀ ਧਰਮਾ ਰਾਜ ਸਾਹਿਬ ਜੀ ਨੇ ਆਪਣੀ ਸੁੱਤ ਟਕਾਈ ਹੈ। ਰਬਾਬੀ ਵਾਰ ਇਹ ਆਸਾ ਦੀ ਵਾਰ ਦਾ ਕੀਰਤਨ ਆਰੰਭ ਹੋ ਗਿਆ ਰਬਾਬੀ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਨੇ। ਜਦੋਂ ਧੁਨੀ ਉੱਠਦੀ ਹੈ ਆਵਾਜ਼ਾਂ ਉੱਠਦਾ ਇਹਦੇ ਬਹੁਤ ਸੋਹਣਾ ਫੱਬਦਾ ਹੈ ਸੁਣਨ ਵਾਲਿਆਂ ਦੇ ਰੋਮ ਖਿੜ ਜਾਂਦੇ ਨੇ ਸਾਰੇ ਸਰੀਰ ਦੇ ਕੇਸ ਖੜੇ ਹੋ ਜਾਂਦੇ ਹਨ। ਅਨੇਕਾਂ ਤਰ੍ਹਾਂ ਦੇ ਰਾਗਾਂ ਵਿੱਚ ਪਾ ਕੇ ਅਨੇਕਾਂ ਤਰ੍ਹਾਂ ਦੀਆਂ ਰਾਗਨੀਆਂ ਦੇ ਸਹਿਤ ਗੁਰਬਾਣੀ ਦੇ ਸ਼ਬਦ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਨੇ ਛੱਕੇ ਗਾ ਰਹੇ ਨੇ ਸੁਣਾਵੇ ਤੇ ਜਿਹੜਾ ਸੁਣਦਾ ਹੈ ਉਹਨੂੰ ਹਰਖ ਉਹਦੇ ਮਨ ਵਿੱਚ ਚਾਹ ਉਤਸ਼ਾਹ ਖੁਸ਼ੀ ਪੈਦਾ ਹੁੰਦੀ ਹੈ। ਗੁਰਬਾਣੀ ਕੋ ਪਾਠ ਕਈ ਬਹੁਤ ਜਿਹੜੇ ਸਿੱਖ ਹਨ ਜਦੋਂ ਗੁਰਬਾਣੀ ਦਾ ਪਾਠ ਕਰਦੇ ਹਨ
गुरबाणी कंठ की गुरबाणी का पाठ कर रहे ने कि गुरबाणी का कीर्तन सुन रहा है। जप जी आदक सुखमनी, जप जी आदक सुखमनी, जप जी साहब का पाठ, जप साहब का सुखमनी साहब जी का जो पाठ है, जिन्हां नूं पढ़न दा बड़ा भारी पुन है सुखमनी साहब का। बाबा साधु सिंह जी तरने दल के 11वें जथेदार बाबा बकाला साहब दीआं संगतां ने उन्हां नूं बेनती की, महापुरखो उपदेश दिओ भी सानूं की करना चाहीदा। महापुरख कहिंदे अमृत वेले नितनेम तां करना ही, उतों अलावा सुखमनी साहब का पाठ नितनेम नाल करना चाहीदा है। ते साध संगत इस पावन स्थान ते उदों तां ही अमृत वेले सब तों पहलां सुखमनी साहब पढ़िया जाण लग पिया। 60 साल तों वध समा हो गया है सुखमनी साहब दे जिहड़े जाप अमृत वेले बाबा बकाला साहब दे इस पावन स्थान ते हुंदे ने, क्योंकि इहदा महात्म बहुत है। कवि जी भी कहिंदे कि गुरु कलगीधर महाराज दे नाल जिहड़े सिख हन, कोई जप साहब का पाठ करदा है ते जप साहब दे पाठ करन तों बाद फिर सुखमनी साहब का पाठ करता है, जिहदा बड़ा महात्म है, जिहदे पाठ करन दा बड़ा वड्डा पुन फल है। इस तरह करदे आ बाणी पढ़दे आ कीर्तन करदे आ दिन का प्रकाश हो आया। दिन धर चीर शरीरा, दिन धर चीर शरीरा, इस दिन भयो प्रकाश दिन धर चीर शरीरा, जदों दिन दे समय चानण हो गया तां शरीर दे उत्ते महाराज जी ने वस्त्र धारण कीते, शस्त्र सजे सब अंग में, फिर उत्तों दी सब अंगां दे महाराज ने जो शस्त्र धारण करने सन शस्त्र सजा ले, भगोती साहब गात्रे पा लई, सब गुणी गहीरा, जो सब गुणा दे गहीर खजाने गुरु कलगीधर महाराज ने वे सनद बद्ध तैयार मुर तैयार हो गए कमर कसा करके, ते जो नर प्रधान ते जेड़े प्रधान राज सन राणी दे जेड़े मुख मुख कोई ओदे सेवक सन, राणी सो पठाए, राणी ने गुरु कलगीधर महाराज दे पास भेजे ने, भावे रात नूं भी बेनती कर गए पर सवेरे फिर आए हन महाराज नूं लैण वास्ते, बेनती कर आनो प्रभु, आण करके गुरु कलगीधर महाराज जी नूं बेनती कीती है, सिख जोत समदाए, जिथे सिखां दे समेत महाराज समूह सिखां दे विच विराज ਜਦੋਂ ਸਤਿਗੁਰੂ ਮਹਾਰਾਜ ਸਾਹਿਬ ਜੀ ਪਹੁੰਚੇ ਨੇ, ਸਾਹਿਬਾਂ ਦੇ ਚਰਨਾਂ ਦੇ ਉੱਤੇ ਨਮਸਕਾਰ ਕੀਤੀ ਹੈ ਰਾਣੀ ਦੇ ਸਾਰੇ ਪਰਿਵਾਰ ਨੇ ਸੇਵਕਾਂ ਨੇ, ਮਹਾਰਾਜ ਅੰਤਰ ਦੁਰਗ, ਜਦੋਂ ਦਰਵਾਜ਼ੇ ਦੇ ਪਹੁੰਚੇ ਨਮਸਕਾਰ ਕੀਤੀ, ਫੁੱਲਾਂ ਦੀ ਵਰਖਾ ਕੀਤੀ, ਰਾਣੀ ਨੇ ਹੱਥ ਜੋੜੇ ਆਰਤੀ ਕੀਤੀ, ਧੂਫ ਦਿਖਾਇਆ ਤੇ ਫੇਰ ਕਹਿਣ ਲੱਗੀ, ਹੇ ਮਹਾਰਾਜ ਕਿਲੇ ਦੇ ਅੰਦਰ ਆਪ ਜੀ ਹੁਣ ਆਪ ਚੱਲਣਾ ਕਰੋ, ਰਾਣੀ ਆਪ ਜੀ ਦੀ ਉਡੀਕ ਕਰ ਰਹੀ ਹੈ, ਨਾਨਾ ਭੋਜਨ ਤਿਆਰ ਹੈ, ਨਾਨਾ ਤਰ੍ਹਾਂ ਦੇ ਮਹਾਰਾਜ ਜੀ ਭੋਜਨ ਤਿਆਰ ਹਨ, ਆਪ ਕੀਜੇ ਹੁਣ ਤਰਸ ਕਰੋ ਮਹਾਰਾਜ। ਚੌਂਪ ਦੇ ਨਾਲ ਬੜੀ ਖੁਸ਼ੀ ਨਾਲ ਗੁਰਾਂ ਨੂੰ ਲੈਣ ਗਏ ਤੇ ਜਾ ਕੇ ਸਤਿਗੁਰਾਂ ਨੂੰ ਨਮਸਕਾਰ ਕੀਤੀ ਵੀ ਮਹਾਰਾਜ ਹੁਣ ਕਿਲੇ ਦੇ ਅੰਦਰ ਚੱਲੋ, ਰਾਣੀ ਉਡੀਕ ਰਹੀ ਹੈ, ਕਈ ਤਰ੍ਹਾਂ ਦੇ ਭੋਜਨ ਤੁਹਾਨੂੰ ਛਕਾਉਣ ਨੂੰ ਬਣਾਏ ਹਨ, ਰਸਨ ਕੀ ਆਸ਼ਾ ਪੂਰੋ, ਕਿਰਪਾ ਕਰੋ ਮਹਾਰਾਜ ਆਪਣੇ ਸੇਵਕ ਜਾਣ ਕੇ ਆਸਾ ਪੂਰੀ ਕਰ ਦਿਓ, ਆਨੰਦ ਦੀਜੇ ਤੇ ਦਿਲ ਦੇ ਵਿੱਚ ਮਹਾਰਾਜ ਹਿਰਦੇ 'ਚ ਆਨੰਦ ਬਖਸ਼ ਦਿਓ, ਖੇੜਾ ਬਖਸ਼ ਦਿਓ ਆਪਣੀ ਮਿਹਰਬਾਨੀ ਕਰਕੇ, ਕਰ ਗਮਨੇ ਸ੍ਰੀ ਪ੍ਰਭੂ, ਕਲਗੀਧਰ ਮਹਾਰਾਜ ਬੇਨਤੀ ਸੁਣ ਕੇ ਉੱਠੇ ਹਨ ਤੇ ਉਸੇ ਵੇਲੇ ਰਾਣੀ ਦੇ ਕਿਲੇ ਵੱਲ ਨੂੰ ਮਹਾਰਾਜ ਚੱਲ ਪਏ, ਸਿੱਖ ਸਮੁਦਾਇ ਸਮੂਹ ਜਿੰਨੇ ਵੀ ਮਹਾਰਾਜ ਦੇ ਨਾਲ ਸਿੱਖ ਨੇ ਉਹਨਾਂ ਨੂੰ ਵੀ ਸਤਿਗੁਰਾਂ ਨੇ ਆਪਣੇ ਨਾਲ ਲੈ ਲਿਆ, ਰਾਮ ਆਨੰਦ ਚੰਦ ਕਉ, ਆ ਦਇਆ ਰਾਮ ਪ੍ਰੋਹਤ ਦੀਵਾਨ ਆਨੰਦ ਚੰਦ ਆਦਿਕ ਜਿਹੜੇ ਸੂਰਮੇ ਹਨ, ਪ੍ਰਾਤ ਬੁਲਾਏ, ਤਿੰਨੇ ਭਰਾਵਾਂ ਨੂੰ ਵੀ ਮਹਾਰਾਜ ਨੇ ਨਾਲ ਹੀ ਬੁਲਾ ਲਿਆ, ਰਾਮ ਮਾਹਰੀ ਚੰਦ, ਜਿਹਨਾਂ ਦੇ ਇੱਕ ਦਾ ਨਾਮ ਮਾਹਰੀ ਚੰਦ ਹੈ, ਇੱਕ ਦਾ ਨਾਮ ਗੰਗਾ ਰਾਮ ਅਤੇ ਦੂਸਰੇ ਦਾ ਨਾਮ ਗੰਗਾ ਰਾਮ ਹੈ, ਚੰਦ ਗੁਲਾਬ ਸੋ ਤੀਸਰੋ, ਤੀਸਰੇ ਦਾ ਨਾਮ ਗੁਲਾਬ ਚੰਦ ਹੈ, ਬ੍ਰਾਹਮਣ ਤੇ ਮਹਾਰਾਜ ਸਾਹਿਬ ਜੀ ਇਹਨਾਂ ਨੂੰ ਨਾਲ ਲੈ ਕੇ ਕੀ ਕਰਤਾ ਆਵਾਜ਼ ਘੱਟ ਕਰਦੇ ਆ, ਹਾਂ ਫਿਰ ਪੜ੍ਹੋ।
ਚੰਦ ਗੁਲਾਬ ਸੁਤੀ ਸਰ ਆਏ ਤਿੰਨ ਭਰਾ ਮਹਾਰਾਜ ਸਾਹਿਬ ਜੀ ਦੇ ਮਾਹਰੀ ਚੰਦ ਗੰਗਾ ਰਾਮ ਤੇ ਚੰਦ ਗੁਲਾਬ ਇਹ ਤਿੰਨ ਜਿਨ੍ਹਾਂ ਦਾ ਸਰੀਰ ਕਹਿੰਦੇ ਬੜਾ ਸੋਹਣਾ ਹੈ ਬੜੇ ਸੋਹਣੇ ਸਰੀਰ ਦੇ ਅੰਗ ਅੰਗ ਹਨ ਜਿਨ ਤਨ ਅਬਰਾਮੰ ਜਿਨ੍ਹਾਂ ਦਾ ਸਰੀਰ ਜਿਨ੍ਹਾਂ ਦਾ ਸਰੂਪ ਬੜਾ ਸੋਹਣਾ ਇਹਨਾਂ ਨੂੰ ਮਹਾਰਾਜ ਸਾਹਿਬ ਜੀ ਨੇ ਆਪਣੇ ਨਾਲ ਲੈ ਲਿਆ ਇਤਿਹਾਸਕ ਸਭ ਸੰਗ ਲੈ ਇਤਿਹਾਸਕ ਜਿੰਨੇ ਵੀ ਦਲ ਦੇ ਵਿੱਚ ਗੁਰੂ ਮਹਾਰਾਜ ਦੇ ਸੂਰਮੇ ਨੇ ਉਹਨਾਂ ਨੂੰ ਨਾਲ ਲੈ ਕਰਕੇ ਦੁਰਗ ਪ੍ਰਵੇਸ਼ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਕਿਲੇ ਦੇ ਵਿੱਚ ਪ੍ਰਵੇਸ਼ ਕੀਤਾ ਹੈ ਰਾਣੀ ਅੱਗੇ ਆਈ ਰਾਣੀ ਉੱਠ ਕੇ ਮਹਾਰਾਜ ਸਾਹਿਬ ਜੀ ਦਾ ਸਤਿਕਾਰ ਕਰਨ ਦੇ ਲਈ ਅੱਗੇ ਆ ਗਈ ਮਾਨ ਵਿਸ਼ੇਸ਼ ਮਹਾਰਾਜ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਹੈ ਚਰਨ ਕਮਲ ਪਰ ਪੁੱਤਰ ਕੋ ਧੰਨ ਗੁਰੂ ਕਲਗੀਧਰ ਮਹਾਰਾਜ ਸਾਹਿਬ ਜੀ ਦੀ ਆਰਤੀ ਕੀਤੀ ਸਾਹਿਬਾਂ ਦੇ ਅੱਗੇ ਧੂਪ ਦਿਖਾਇਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਤੇ ਆਪ ਮੱਥਾ ਟੇਕਣ ਤੋਂ ਬਾਅਦ ਸਿਰ ਦੀਨ ਟਿਕਾਈ ਜਦੋਂ ਆਪਣਾ ਸਿਰ ਰਾਣੀ ਨੇ ਮਹਾਰਾਜ ਗੁਰੂ ਕਲਗੀਧਰ ਸਾਹਿਬ ਦੇ ਚਰਨਾਂ ਤੇ ਰੱਖ ਕੇ ਮੱਥਾ ਟੇਕਿਆ ਫਿਰ ਆਪਣੇ ਛੋਟੇ ਪੁੱਤਰ ਨੂੰ ਲੈ ਕੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨੀ ਪਾ ਦਿੱਤਾ ਬੰਧਨ ਆਪ ਕਰ ਫਿਰ ਆਪ ਮਹਾਰਾਜ ਸਾਹਿਬ ਜੀ ਨੂੰ ਨਮਸਕਾਰ ਕਰਕੇ ਪਹਿਲਾਂ ਪੁੱਤਰ ਨੂੰ ਮੱਥਾ ਟਿਕਾਇਆ ਰਾਣੀ ਨੇ ਅਜਿਵੇਂ ਹੁਣ ਵੀ ਮਾਈਆਂ ਬੱਚਿਆਂ ਨੂੰ ਨਾਲ ਲੈ ਕੇ ਆਉਂਦੀਆਂ ਜੋ ਸਿਆਣੀਆਂ ਉਹ ਸਭ ਤੋਂ ਪਹਿਲਾਂ ਆ ਕੇ ਆਪਣੇ ਪੁੱਤਰ ਨੂੰ ਮੱਥਾ ਟਿਕਾਉਂਦੀਆਂ ਬੱਚਿਆਂ ਨੂੰ ਧੀਆਂ ਪੁੱਤਾਂ ਨੂੰ ਫਿਰ ਆਪ ਨਮਸਕਾਰ ਕਰਦੀਆਂ ਐਵੇਂ ਰਾਣੀ ਨੇ ਕਲਗੀਧਰ ਮਹਾਰਾਜ ਦੇ ਚਰਨਾਂ ਦੇ ਪਹਿਲਾਂ ਆਪ ਆਪਣੇ ਬੱਚੇ ਨੂੰ ਮੱਥਾ ਟਿਕਾਇਆ ਨਮਸਕਾਰ ਕਰਾਈ ਹੈ ਫਿਰ ਰਾਣੀ ਨੇ ਆਪ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਤੇ ਵੰਦਨਾ ਕੀਤੀ ਹੈ ਦੇਖ ਮੁਖ ਰਖਾਈ ਧੰਨ ਗੁਰੂ ਕਲਗੀਧਰ ਮਹਾਰਾਜ ਸਾਹਿਬ ਜੀ ਦਾ ਸੁੰਦਰ ਮੁਖ ਘਰ ਦੇ ਵਿੱਚ ਵੇਖ ਕਰਕੇ ਮਹਾਰਾਜ ਦੇ ਦਰਸ਼ਨ ਕਰਕੇ ਰਾਣੀ ਬੜੀ ਖੁਸ਼ ਨਿਹਾਲ ਹੋ ਗਈ ਜਿੱਥੇ ਮਹਾਰਾਜ ਦੇ ਸਿੱਖਾਂ ਨੇ ਬੈਠਣਾ ਸੀ ਤਰ੍ਹਾਂ ਤਰ੍ਹਾਂ ਦੇ ਫਰਸ਼ ਤਰ੍ਹਾਂ ਤਰ੍ਹਾਂ ਦੀਆਂ ਵਿਛਾਈਆਂ ਰਾਏਪੁਰ ਦੀ ਰਾਣੀ ਨੇ ਪਹਿਲਾਂ ਹੀ ਕਰਾ ਕੇ ਰੱਖੀਆਂ ਹਨ ਤੇ ਘਰ ਦੇ ਵਿੱਚ ਮਹਾਰਾਜ ਸਾਹਿਬ ਦੀ ਆਓ ਭਗਤ ਦੇ ਵਾਸਤੇ ਬਹੁਤ ਤਿਆਰੀਆਂ ਕੀਤੀਆਂ ਹੋਈਆਂ ਹਨ ਸੁੰਦਰ ਚੌਂਕੀ ਸੁੰਦਰ ਧੰਨ ਗੁਰੂ ਕਲਗੀਧਰ ਮਹਾਰਾਜ ਸਾਹਿਬ ਜੀ ਦੇ ਬੈਠਣ ਦੇ ਲਈ ਇੱਕ ਚੌਂਕੀ ਸੁੰਦਰ ਡਸੀ ਇੱਕ ਬੜੀ ਸੋਹਣੀ ਚੌਂਕੀ ਵਿਛਾਈ ਹੋਈ ਡਾਈ ਹੋਈ ਹੈ ਆਸਨ ਸ਼ੁਭ ਡਾਲਾ ਉਹਦੇ ਉੱਤੇ ਬੜਾ ਸੋਹਣਾ ਕਹਿੰਦੇ ਆਸਨ ਵਿਛਾਇਆ ਹੈ ਮਹਾਰਾਜ ਸਾਹਿਬ ਜੀ ਦੇ ਬੈਠਣ ਦੇ ਵਾਸਤੇ ਕਰੇ ਮਿਟਾਵਨ ਤੈ ਪ੍ਰਭੂ ਧੰਨ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਉਸ ਚੌਂਕੀ ਦੇ ਉੱਤੇ ਬਿਠਾ ਦਿੱਤਾ ਰਾਣੀ ਨੇ ਬੇਨਤੀ ਕਰਕੇ ਉੱਪਰ ਬਿਠਾਏ ਤੇ ਬਾਕੀ ਵੀ ਮਹਾਰਾਜ ਸਾਹਿਬ ਦੇ ਨੇੜੇ ਜਿੱਥੇ ਆਸਨ ਵਿਛਿਆ ਹੋਇਆ ਸੀ ਵਿਛਾਈਆਂ ਕੀਤੀਆਂ ਸਾਰੇ ਸਿੱਖ ਵਾਰੀ ਵਾਰੀ ਉੱਥੇ ਬੈਠ ਗਏ ਫਿਰ ਜਿੱਥੇ ਗੁਰੂ ਕਲਗੀਧਰ ਮਹਾਰਾਜ ਦਾ ਥਾਲ ਰੱਖਣਾ ਸੀ ਭੋਜਨ ਵਾਲਾ ਉਹਦੇ ਵਾਸਤੇ ਗੁਰਾਂ ਦੇ ਸਾਹਮਣੇ ਇੱਕ ਦੂਜੀ ਚੰਦਨ ਦੀ ਚੌਂਕੀ ਡਾਹ ਦਿੱਤੀ ਅਗਵਾਏ ਮਹਾਰਾਜ ਸਾਹਿਬ ਦੇ ਅੱਗੇ ਰੱਖੀ ਹੈ ਵੀ ਇੱਕ ਚੌਂਕੀ ਤੇ ਕਲਗੀਧਰ ਮਹਾਰਾਜ ਚੌਂਕੜਾ ਮਾਰ ਕੇ ਸੱਜ ਜਾਣਗੇ ਤੇ ਇੱਕ ਚੌਂਕੀ ਤੇ ਮਹਾਰਾਜ ਸਾਹਿਬ ਜੀ ਥਾਲ ਜਿਹੜਾ ਭੋਜਨ ਵਾਲਾ ਉਹ ਰੱਖ ਕੇ ਭੋਜਨ ਛਕਣਗੇ ਭੋਜਨ ਅਨਕੇ ਚਾਰ ਤਰ੍ਹਾਂ ਦੇ ਭੋਜਨ ਤਿਆਰ ਕੀਤੇ ਭਖ ਭੋਜ ਭੋਜਨ ਅਨਕੇ ਇੱਕ ਭਖ ਭੋਜਨ ਹੁੰਦੇ ਹਨ ਜਿਹੜੇ ਫੱਕਾ ਮਾਰ ਕੇ ਕੋਈ ਛਕਣ ਵਾਲਾ ਪਦਾਰਥ ਹੋਵੇ ਉਹਨੂੰ ਭਖ ਭੋਜਨ ਕਹਿ ਦਿੰਦੇ ਨੇ ਜਿਵੇਂ ਕੋਈ ਸਾਧ ਸੰਗਤ ਚਣੇ ਛੋਲੇ ਆਦਿਕ ਇਹੋ ਜਿਹੇ ਹੋਰ ਕੋਈ ਭੁੱਜੇ ਜਿਹੜੇ ਪਦਾਰਥ ਉਹਨਾਂ ਨੂੰ ਭਖ ਭੋਜਨ ਕਹਿੰਦੇ ਹਨ ਜਿਨ੍ਹਾਂ ਨੂੰ ਫੱਕਾ ਮਾਰੀਦਾ ਹੈ ਦੂਜੀ ਤਰ੍ਹਾਂ ਦੇ ਹੁੰਦੇ ਨੇ ਭੋਜ ਭੋਜ ਕਿਹੜੇ ਹੈ ਵੀ ਜਿਵੇਂ ਰੋਟੀਆਂ ਪ੍ਰਸ਼ਾਦਾ ਆਦਿਕ ਜਿਹੜੇ ਪਕਾਏ ਹੋਏ ਹਨ ਇਸ ਤਰ੍ਹਾਂ ਦੇ ਭੋਗ ਆਦਿਕ ਭੋਜਨ ਤਿਆਰ ਕੀਤੇ ਹਨ ਅਤੇ ਫਿਰ ਲੇਹਜ ਲੇਸਦਾਰ ਅਤੇ ਚੂਸਣ ਵਾਲੇ ਇਹ ਵੀ ਪਦਾਰਥ ਤਿਆਰ ਕੀਤੇ ਲੇਹਜ ਲੇਸਦਾਰ ਜੇ ਹੁੰਦੇ ਆ ਵੀ ਜਿਵੇਂ ਕੋਈ ਬਰਤਨ ਦੇ ਵਿੱਚੋਂ ਉਹ ਭਾਂਡੇ ਦੇ ਵਿੱਚੋਂ ਕੜਛੀ ਭਰ ਕੇ ਪਾਵੇ ਉਹਦੇ ਨਾਲ ਹੀ ਉਹ ਜਿਹੜੀ ਲਾਰਜੀ ਛੁੱਟਦੀ ਹੈ ਲੇਸਦਾਰ ਦੇ ਹੁੰਦੇ ਹਨ ਅਤੇ ਫਿਰ ਚੋਜਾ ਚੂਸਣ ਵਾਲੇ ਜਿਵੇਂ ਕੋਈ ਚੂਸ ਕੇ ਕਿਸੇ ਚੀਜ਼ ਦਾ ਰਸ ਲਈਦਾ ਹੈ ਇਸ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੇ ਚਾਰ ਪ੍ਰਕਾਰ ਦੇ ਭੋਜਨ ਮਹਾਰਾਜ ਦੇ ਸਿੱਖਾਂ ਦੇ ਛਕਣ ਵਾਸਤੇ ਤਿਆਰ ਕਰਾਏ ਹਨ ਰਾਣੀ ਤਵੇ ਉਸ ਵੇਲੇ ਰਾਣੀ ਨੇ ਆਪ ਨੇੜੇ ਬੈਠ ਕਰਕੇ ਮਹਾਰਾਜ ਸਾਹਿਬ ਜੀ ਦੇ
ਘਰ ਪਰੋਸਾ। ਪਹਿਲਾਂ ਰਸੋਈ ਦੇ ਵਿੱਚ ਗਈ ਆ ਤੇ ਆਪ ਸੋਹਣਾ ਥਾਲ ਮਹਾਰਾਜ ਸਾਹਿਬ ਜੀ ਦਾ ਸਜਾਇਆ ਤੇ ਪਰੋਸਿਆ ਹੈ। ਜਿਹੜਾ ਰਸੋਈ ਆ ਇਹ ਲਾਂਗਰੀ ਹੈ ਉਹਦੇ ਕੋਲੋਂ ਕਹਿੰਦੇ ਵੀ ਉਹ ਭੋਜਨ ਚੁਕਾ ਕੇ ਆਪ ਥਾਲ ਪਰੋਸਿਆ ਅਤੇ ਥਾਲ ਪਰੋਸ ਕਰਕੇ ਤੇ ਉਸ ਰਸੋਈਏ ਨੂੰ ਕਿਹਾ ਵੀ ਇਹ ਚੁੱਕ ਕੇ ਮਹਾਰਾਜ ਸਾਹਿਬ ਦੇ ਕੋਲ ਲੈ ਚੱਲ। ਧੰਨ ਗੁਰੂ ਕਲਗੀਧਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਿੱਥੇ ਬਰਾਜ ਰਹੇ ਨੇ ਸਤਿਗੁਰਾਂ ਦੇ ਕੋਲ ਬੜੀ ਛੇਤੀ ਦੇ ਨਾਲ ਭੋਜਨ ਦਾ ਥਾਲ ਜਿਹੜਾ ਹੈ ਉਹ ਗੁਰਾਂ ਦੇ ਹਜ਼ੂਰ ਹਾਜ਼ਰ ਕੀਤਾ। ਤਰਿਓ ਸਤਿਗੁਰੂ ਕੇ ਤੇ ਲਿਆ ਕਰਕੇ ਜਿੱਥੇ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਬੈਠੇ ਸਨ ਚੌਂਕੀ ਤੇ ਸਤਿਗੁਰੂ ਮਹਾਰਾਜ ਦੇ ਅੱਗੇ ਰੱਖ ਦਿੱਤਾ। ਬਹੁਤ ਭਾਵਨਾ ਦੇ ਨਾਲ ਬੜੇ ਪ੍ਰੇਮ ਦੇ ਨਾਲ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਹਜ਼ੂਰ ਭੋਜਨ ਰੱਖਿਆ ਹੈ। ਉਪਕਾਰ ਕਰ ਸ਼ੀਘਰਤਾ ਤੇ ਜਿਹੜਾ ਕੋਈ ਰਸੋਈਆ ਹੈ ਨਾ ਰਸੋਈਏ ਬੜੇ ਸਿਆਣੇ ਨੇ ਬੜੀ ਸ਼ੀਘਰਤਾ ਕਰਕੇ ਕਹਿੰਦੇ ਵੀ ਬੜੀ ਹੀ ਛੇਤੀ ਕਰਕੇ ਸਭ ਕੇਰ ਅਗਾਰੀ ਸਾਰਿਆਂ ਗੁਰਸਿੱਖਾਂ ਦੇ ਅੱਗੇ ਜਿਵੇਂ ਕਲਗੀਧਰ ਮਹਾਰਾਜ ਦੇ ਅੱਗੇ ਭੋਜਨ ਰੱਖਿਆ ਇਸੇ ਤਰ੍ਹਾਂ ਸਭ ਸਿੱਖਾਂ ਦੇ ਅੱਗੇ ਵੀ ਭੋਜਨ ਟਕਾ ਦਿੱਤਾ। ਹਰ ਪਰੋਸੇ ਅਗਰ ਧਰ ਸਭ ਸਿੱਖਾਂ ਦੇ ਅੱਗੇ ਭੋਜਨ ਜਿਹੜਾ ਹੈ ਪਰੋਸ ਕੇ ਥਾਲ ਪਰੋਸ ਕੇ ਅੱਗੇ ਰੱਖ ਦਿੱਤੇ। ਤੇ ਇਸ ਪ੍ਰਕਾਰ ਦੇ ਨਾਲ ਮਹਾਰਾਜ ਸਾਹਿਬ ਦੇ ਗੁਰਸਿੱਖਾਂ ਦੇ ਅੱਗੇ ਪਰੋਸ ਪਰੋਸ ਕੇ ਸਵਾਰ ਬਣਾ ਕਰਕੇ ਐਨ ਭਾਵਨਾ ਦੇ ਨਾਲ ਧਰ ਧਰ ਕੇ ਭੋਜਨ ਦੇ ਥਾਲ ਰੱਖੇ ਹਨ। ਚਵਨ ਲਾਗੇ ਸਵਾਦ ਗਨ ਤੇ ਸਵਾਦ ਦੇ ਸਮੇਤ ਕਹਿੰਦੇ ਵੀ ਸਾਰੇ ਹੀ ਛਕਣ ਲੱਗ ਪਏ ਜਦੋਂ ਕਲਗੀਧਰ ਮਹਾਰਾਜ ਜੀ ਦੀ ਆਗਿਆ ਹੋਈ ਇਸ਼ਾਰਾ ਪਾ ਕੇ। ਰਾਣੀ ਜਿਹੜੀ ਆਪ ਲਾਗੇ ਹੱਥ ਜੋੜ ਕੇ ਜਿੱਥੇ ਮਹਾਰਾਜ ਭੋਜਨ ਛਕ ਰਹੇ ਨੇ ਸਤਿਗੁਰਾਂ ਦੇ ਲਾਗੇ ਖਲੋਤੀ ਹੈ ਭਾਵਨਾ ਦੇ ਨਾਲ ਆਪਣੇ ਹੱਥ ਦੇ ਵਿੱਚ ਲੈ ਕੇ ਪੱਖਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪੱਖਾ ਝੱਲਣ ਦੀ ਸੇਵਾ ਰਾਣੀ ਆਪ ਕਰ ਰਹੀ ਹੈ। ਸ਼ਰਧਾ ਬਾਡੀ ਬਹੁਤ ਸ਼ਰਧਾ ਵੱਧ ਰਹੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆਪਣੇ ਘਰ ਵਿੱਚ ਵੇਖ ਕਰਕੇ। ਮਦਰ ਸਲਵਣ ਸੋ ਅਮ ਸੋ ਮਲ ਵਿਦ ਹੁਣ ਤਿਗ ਤਕ ਖਾਇਆ ਮਦਰ ਸਲਵਣ ਸੋ ਅਮਲ ਵਿਦ ਮਦਰ ਸਲਵਣ ਸੋ ਅਮਲ ਵਿਦ ਕਹਿੰਦੇ ਵੀ ਇਸ ਤਰ੍ਹਾਂ ਮਹਾਰਾਜ ਸਾਹਿਬ ਦੇ ਸਿੱਖਾਂ ਦੇ ਲਈ ਮਿੱਠੇ ਲੂਣ ਵਾਲੇ ਸੋ ਅਮਲ ਵਿਦ ਸੋ ਅਮਲ ਵਿਦ ਹੁੰਦਾ ਹੈ ਵੀ ਜਿਹੜੇ ਖੱਟ ਖੱਟ ਮਿੱਠੇ ਜੇ ਹੋਣ ਜਿਨ੍ਹਾਂ 'ਚ ਖੱਟਾ ਜਿਹਾ ਸਵਾਦ ਆਵੇ ਭੋਜਨ ਤਿਆਰ ਕੀਤੇ। ਹੁਣ ਤਿਖਤ ਖਾਇਆ ਤੇ ਫਿਰ ਤਿਖਤ ਤੇ ਖਾਇਆ ਇਹ ਜਿੱਦਾਂ ਸਾਧ ਸੰਗਤ ਕਰੇਲੇ ਆਦਿਕ ਕਸੈਰੇ ਜੇ ਹੁੰਦੇ ਨੇ ਕਰਾਰੇ ਜੇ ਹੁੰਦੇ ਨੇ ਇਸ ਤਰ੍ਹਾਂ ਦੇ ਵੀ ਹੋਰ ਕਈ ਤਰ੍ਹਾਂ ਦੀਆਂ ਸਬਜ਼ੀਆਂ ਭਾਜੀਆਂ ਤਿਆਰ ਕਰਕੇ ਮਹਾਰਾਜ ਦੇ ਅੱਗੇ ਰੱਖੀਆਂ। ਸਵਾਦ ਲੱਗੇ ਬਹੁਤ ਭਾਂਤ ਕੇ ਮਹਾਰਾਜ ਦੇ ਸਮੇਤ ਗੁਰਸਿੱਖਾਂ ਨੇ ਛਕੇ ਤੇ ਬਹੁਤ ਤਰ੍ਹਾਂ ਦੇ ਕਹਿੰਦੇ ਵੀ ਸਵਾਦਲੇ ਲੱਗੇ ਹਨ ਅਤਿਅੰਤ ਹੀ ਰੁਚੀ ਦੇ ਨਾਲ ਬਹੁਤਾ ਦਿਲ ਦੀ ਖੁਸ਼ੀ ਦੇ ਨਾਲ ਮਹਾਰਾਜ ਦੇ ਸਿੱਖਾਂ ਨੇ ਭੋਜਨ ਛਕਿਆ। ਭੋਜਨ ਛਕ ਕੇ ਤੇ ਸਾਰੇ ਸਲਾਉਂਦੇ ਨੇ ਵੀ ਇਹ ਰਾਣੀ ਬਹੁਤ ਸੋਹਣਾ ਭੋਜਨ ਤਿਆਰ ਹੋਇਆ ਹੈ ਉਹ ਹੱਥ ਜੋੜ ਕੇ ਪੁੱਛਦੀ ਹੈ ਕਮੀ ਹੋਵੇ ਕੋਈ ਦੱਸੋ ਤਾਂ ਸਵਾਦਲਾ ਭੋਜਨ ਸੀ ਪਿਆਰ ਨਾਲ ਬਣਿਆ ਸਾਰੇ ਕਹਿੰਦੇ ਵੀ ਬੜਾ ਸੁੰਦਰ ਬੜਾ ਸਵਾਦਲਾ ਭੋਜਨ ਤਿਆਰ ਹੈ। ਤ੍ਰਿਪਤ ਆਏ ਜਲ ਸੀਤ ਪੀਏ ਜਦੋਂ ਐਨ ਤ੍ਰਿਪਤ ਹੋ ਗਏ ਆਪੋ ਆਪਣੀ ਰੁਚੀ ਦੇ ਅਨੁਸਾਰ ਛਕ ਕਰਕੇ ਫਿਰ ਨਿਰਮਲ ਸੀਤਲ ਜਲ ਲਿਆਂਦਾ ਸਾਰਿਆਂ ਨੇ ਛਕਿਆ। ਬਦਨ ਪਖਾਰਾ ਜਲ ਵਰਤਾਇਆ ਹੈ ਆਪਣੇ ਹੱਥ ਦੇ ਚਿਹਰੇ ਤੇ ਜਲ ਪਾਇਆ ਮਹਾਰਾਜ ਨੇ ਵਾਰੀ ਵਾਰੀ ਸਿੱਖਾਂ ਨੇ ਵੀ ਹੱਥ ਧੋਤੇ ਕਰ ਦਰਬ ਕੀ ਦੀ ਥਾਤੀ ਥੈਲੀ ਲੈ ਕਰਕੇ ਭੋਜਨ ਛਕਣ ਤੋਂ ਬਾਅਦ ਅਗਵਾਏ ਗੁਰੂ ਕਲਗੀਧਰ ਮਹਾਰਾਜ ਸਾਹਿਬ ਜੀ ਦੇ ਅੱਗੇ ਰੱਖ ਦਿੱਤੀ ਰਾਣੀ ਨੇ। ਨੰਦਨ ਕੋ ਹਾਥ ਗਏ ਫਿਰ ਆਪਣੇ ਪੁੱਤਰ ਦੀ ਬਾਂਹ ਫੜ ਕੇ ਚਰਨਨ ਪਰ ਪਾਏ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਤੇ ਪਾ ਦਿੱਤਾ ਵੀ ਪਾਤਸ਼ਾਹੀ ਤੇ ਮਿਹਰ ਕਰੋ ਹੋਏ ਪ੍ਰਸੰਨ ਸ਼੍ਰੀ ਪ੍ਰਭ ਕਹੇ ਕਲਗੀਧਰ ਮਹਾਰਾਜ ਦੇ ਜਦੋਂ ਚਰਨੀ ਰਾਣੀ ਦਾ ਪੁੱਤਰ ਪਿਆ ਨੂੰ ਵੇਖ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ ਹੋ ਕੇ ਕਹਿਣ ਲੱਗੇ ਸਿਰ ਕੇਸਰ ਖੀਜੇ ਮਹਾਰਾਜ ਕਹਿੰਦੇ ਰਾਣੀ ਜੇ ਗੁਰੂ ਘਰ ਚੋਂ ਬਖਸ਼ਾ ਲੈਣ
ਜਾਣੀਆਂ ਨੇ ਤਾਂ ਇਸ ਆਪਣੇ ਬੱਚੇ ਦੇ ਕੇਸ ਰੱਖੀ, ਕੇਸ ਨਾ ਕਟਾਵੀ ਜਦੋਂ ਵੱਡਾ ਹੋਵੇ। ਆਜੋਦ ਵਿਦਿਆ ਕੇ ਬਿਖੈ, ਫਿਰ ਨਾਲੇ ਜੋ ਸ਼ਸਤਰ ਵਿਦਿਆ ਹੁੰਦੀ ਆ ਉਸ ਸ਼ਸਤਰ ਵਿਦਿਆ ਦੇ ਵਿੱਚ ਨਿਪੁੰਨ ਕਰੀ ਜਾ। ਪਾਤਸ਼ਾਹ ਕਹਿੰਦੇ ਵੀ ਆਪਣਾ ਪੁੱਤਰ ਨਿਪੁੰਨ ਕਰਨਾ ਹੈ। ਦੋ ਉਪਦੇਸ਼ ਕੈਸੇ ਸ਼ੁਭ ਉਪਦੇਸ਼ ਮਹਾਰਾਜ ਨੇ ਬਖਸ਼ੇ। ਸਾਹਿਬ ਕਹਿੰਦੇ ਵੀ ਇੱਕ ਤਾਂ ਆਪਣੇ ਪੁੱਤਰ ਦੇ ਸਿਰ ਤੇ ਕੇਸ ਰੱਖਣੇ ਹਨ ਤੇ ਦੂਸਰਾ ਮਹਾਰਾਜ ਕਹਿੰਦੇ ਨੂੰ ਸ਼ਸਤਰ ਵਿਦਿਆ ਵਿੱਚ ਨਿਪੁੰਨ ਕਰਨਾ ਹੈ। ਬੋਲੀ ਪਵੇ ਮਹਾਰਾਜ ਤੋਂ ਸੁਣ ਕੇ ਹੱਥ ਜੋੜ ਕੇ ਰਾਣੀ ਬੋਲੀ ਉਸ ਵੇਲੇ, ਪਾਤਸ਼ਾਹ ਜੀ ਉਹ ਤੁਹਾਡਾ ਹੁਕਮ ਤਾਂ ਸਿਰ ਮੱਥੇ ਵੀ ਮੈਂ ਕੇਸ ਤਾਂ ਰੱਖਾਂਗੀ, ਪਰ ਇਸ ਵੇਲੇ ਤੁਰਕਾਂ ਮੁਸਲਮਾਨਾਂ ਦਾ ਬੜਾ ਵੱਡਾ ਰਾਜ ਆ ਦਿੱਲੀ ਵਿੱਚ, ਜਿਹੜੇ ਸਿਰ ਤੇ ਜੂੜਾ ਵੇਖਿਆ ਦਸਤਾਰ ਬੱਜੀ ਵੇਖੀ ਤਾਂ ਮਹਾਰਾਜ ਬੜੀ ਖੁਨਸਕਾਣਗੇ ਤੁਰਕ ਲੋਕ, ਤੇ ਕੋਈ ਕਾਰਜ ਮਹਾਰਾਜ ਵਿਗਾੜ ਦੇਣਗੇ, ਕੋਈ ਨੁਕਸਾਨ ਕਰ ਦੇਣਗੇ, ਮੇਰੇ ਪੁੱਤਰ ਨੂੰ ਇਹਨਾਂ ਮਾਰ ਦੇਣ ਕਿਤੇ। ਸ੍ਰੀ ਗੁਰੂ ਰਾਣੀ ਦਾ ਸ਼ੰਕਾ ਡਰ ਸੁਣ ਕੇ ਗੁਰੂ ਕਲਗੀਧਰ ਮਹਾਰਾਜ ਫੇਰ ਕਹਿਣ ਲੱਗੇ, ਮਹਾਰਾਜ ਕਹਿੰਦੇ ਹੇ ਰਾਣੀ ਤੂੰ ਡਰ ਨਾ ਮੰਨ ਇਹਨਾਂ ਤੁਰਕਾਂ ਦਾ, ਕੁਝ ਕੁ ਦਿਨਾਂ ਦੀ ਖੇਡ ਆ, ਥੋੜੇ ਕੁ ਦਿਨ ਹੀ ਇਹਨਾਂ ਦਾ ਰਾਜ ਰਹੇਗਾ ਮੁਸਲਮਾਨਾਂ ਤੁਰਕਾਂ ਦਾ, ਇਹਨਾਂ ਦਾ ਨਾਸ ਕਲਗੀ ਧਰ ਮਹਾਰਾਜ ਕਹਿੰਦੇ ਵੀ ਨਾਸ ਹੋ ਜਾਵੇਗਾ ਕੁਝ ਦਿਨਾਂ ਬਾਅਦ। ਤਹੂ ਜੇ ਰਾਖੋ ਕੇਸ ਨੇ, ਜੇ ਫਿਰ ਵੀ ਹਾਲਾਂ ਤੂੰ ਡਰ ਰੱਖ ਕੇ ਇਹਨਾਂ ਦਾ ਕੇਸ ਨੀ ਨਾ ਹੁਣ ਰੱਖਦੀ ਆਪਣੇ ਬੱਚੇ ਦੇ, ਕਿਸੇ ਹੋਰ ਦਿਨ ਕੁਝ ਕੁ ਦਿਨਾਂ ਨੂੰ ਤਾਂ ਫੇਰ ਵੀ ਤੈਨੂੰ ਰੱਖਣੇ ਹੀ ਪੈਣੇ ਹਨ, ਇਸ ਕਰਕੇ ਹੁਣੇ ਹੀ ਰੱਖ ਲੈ। ਜਿਹੜੀ ਤੇਰੀ ਵੰਸ਼ ਦੇ ਬੱਚੇ ਹਨ ਨਾ, ਮਹਾਰਾਜ ਕਹਿੰਦੇ ਵੀ ਆਪਣੇ ਪੁੱਤਰਾਂ ਦਾ ਨਾਮ ਆ ਇਹਦੇ ਨਾਲ ਸਿੰਘ ਲਫ਼ਜ਼ ਲਾਉਣਾ ਸ਼ੁਰੂ ਕਰ ਦੇ, ਆਪਣੇ ਬੱਚਿਆਂ ਦਾ ਆਪਣੀ ਵੰਸ਼ ਦੇ ਜਿਹੜੇ ਅੱਗੇ ਤੋਂ ਅੱਗੇ ਹੋਣਗੇ, ਹਦਾਇਤ ਕਰਦੇ ਵੀ ਜਿਹੜਾ ਵੀ ਕੋਈ ਨਾਮ ਰੱਖੇ ਨਾਲ ਸਿੰਘ ਲਾਵੇ, ਆਪਣੀ ਵੰਸ਼ ਦੇ ਵਿੱਚ ਸਿੰਘ ਨਾਮ ਲਾਉਣਾ ਹੈ ਹਰ ਇੱਕ ਨੇ। ਭਵਿੱਖ ਦਾ ਵਜਨ ਕਰਦਿਆਂ ਸਾਹਿਬ ਕਹਿੰਦੇ ਜਦੋਂ ਸਾਡਾ ਖਾਲਸਾ ਪੰਥ ਪ੍ਰਗਟ ਹੋਵੇਗਾ ਤੇ ਬਹੁਤਾ ਪ੍ਰਤਾਪ ਦੇ ਸ਼ਾਇਦ ਵੱਧ ਜਾਵੇਗਾ। ਤੁਰਕਨ ਰਾਜੂ ਤੁਰਕਾਂ ਦਾ ਜਿਹੜਾ ਰਾਜ ਹੈ ਨਾ ਇਹ ਖੋ ਲੈਣਗੇ, ਉਹਨਾਂ ਦਾ ਰਾਜ ਨਾਸ਼ ਕਰ ਦੇਣਗੇ ਸਾਡੇ ਖਾਲਸੇ, ਇਸ ਕਰਕੇ ਹੁਣ ਤੂੰ ਆਪਣੇ ਪੁੱਤਰ ਦੇ ਕੇਸ ਰਖਾ, ਫਿਰ ਇਹ ਤੇਰੇ ਜਿੰਨੇ ਵੀ ਇੱਥੇ ਨੇੜੇ ਨੇੜੇ ਲੋਕ ਰਹਿੰਦੇ ਆ ਇਹ ਵੀ ਕੇਸ ਰੱਖਣਗੇ, ਤੇਰੀ ਵੰਸ਼ ਵਾਲੇ ਇਹ ਕੇਸ ਹੀ ਰੱਖਿਆ ਕਰਨਗੇ ਜਦੋਂ ਖਾਲਸੇ ਦਾ ਰਾਜ ਆ ਗਿਆ। ਸਭ ਕਾਜੂ ਤੇ ਸਾਰੇ ਜਿਹੜੇ ਰਾਜ ਭਾਗ ਦੇ ਕਾਰਜ ਹਨ ਉਹ ਸਰ ਜਾਣਗੇ। ਜਦੋਂ ਮਹਾਰਾਜ ਕਹਿੰਦੇ ਰਾਜ ਭਾਗ ਦੀ ਉਥਲ ਪੁਥਲ ਹੋਈ ਨਾ, ਭਾਵ ਬਦਲਾ ਬਦਲੀ ਹੋਵੇਗੀ, ਤੁਰਕਾਂ ਕੋ ਖੋ ਕੇ ਸਹਿਜੇ ਸਹਿਜੇ ਜਦੋਂ ਅਸੀਂ ਸਿੱਖਾਂ ਨੂੰ ਰਾਜ ਦੇਵਾਂਗੇ, ਤੇ ਜੇ ਤੂੰ ਗੁਰੂ ਨਾਨਕ ਸਾਹਿਬ ਦੇ ਘਰ ਦੀ ਸ਼ਰਨ ਪੈ ਕੇ ਬੱਚਿਆਂ ਦੇ ਕੇਸ ਰਖਾਏ ਤਾਂ ਤੇਰਾ ਰਾਜ ਭਾਗ ਨੀ ਮਿਟੂਗਾ, ਬਾਕੀ ਸਾਰੇ ਖੋ ਲਵਾਂਗੇ। ਫਿਰ ਤੇਰੀ ਜਿਹੜੀ ਵੰਸ਼ ਹੈ ਉਹ ਸਾਡੇ ਖਾਲਸੇ ਨਾਲ ਮਿਲ ਕੇ ਰਹੇਗੀ, ਤੇ ਸਾਰੇ ਜਿਹੜੇ ਸੁਖ ਹਨ ਰਾਜ ਭਾਗ ਦੇ ਉਹ ਪ੍ਰਾਪਤ ਹੋਣਗੇ ਤੇਰੀ ਵੰਸ਼ ਨੂੰ। ਏਦਾਂ ਬਖਸ਼ਿਸ਼ ਕਰਕੇ ਕੇਸ ਰੱਖਣ ਦਾ ਹੁਕਮ ਕਰਕੇ ਸਾਹਿਬਾਂ ਨੇ ਇੱਕ ਕਿਰਪਾਨ ਤੇ ਇੱਕ ਆਪਣੀ ਢਾਲ, ਮਹਾਰਾਜ ਨੇ ਆਪਣੇ ਆਪਣੇ ਹੱਥਾਂ ਦੀ ਸ੍ਰੀ ਸਾਹਿਬ ਤੇ ਇੱਕ ਢਾਲਾ ਜਿਹੜਾ ਸਤਿਗੁਰੂ ਪਹਿਨਦੇ ਸਨ ਉਹ ਰਾਜੇ ਦੇ ਰਾਣੀ ਦੇ ਪੁੱਤਰ ਨੂੰ ਬਖਸ਼ ਦਿੱਤੇ। ਗੁਰਸਤਾਨ ਰਾਜ ਕਰ ਰੱਖੋ ਨਾਲ ਹੁਕਮ ਕੀਤਾ ਰਾਣੀ ਨੂੰ ਮਹਾਰਾਜ ਨੇ ਵੀ ਜਿੱਥੇ ਅਸੀਂ ਬੈਠੇ ਹਾਂ ਇੱਥੇ ਗੁਰ ਅਸਥਾਨ ਬਣਾ ਕੇ ਥੜਾ ਬਣਾ ਕੇ ਸ਼ਸਤਰ ਰੱਖਣੇ ਹਨ, ਤੇ ਪਿਆਰ ਦੇ ਨਾਲ ਦੇ ਭਾਵਨਾ ਦੇ ਨਾਲ ਇਹਨਾਂ ਸ਼ਸਤਰਾਂ ਦੀ ਸਾਡੇ ਅਸਥਾਨ ਦੀ ਪੂਜਾ ਕਰਨੀ ਹੈ। ਮਨ ਕੀ ਕਾਮਨਾ ਤੇ ਜੋ ਵੀ ਮਹਾਰਾਜ ਕਹਿੰਦੇ ਮਨ ਦੀ ਇੱਛਾ ਹੋਏਗੀ ਉਹ ਪੂਰੀ ਹੋ ਜਾਵੇਗੀ ਜਦੋਂ ਸਾਡੇ ਅਸਥਾਨ ਤੇ ਸ਼ਸਤਰ ਸਜਾ ਕੇ ਬੇਨਤੀ ਕਰੋਗੇ। ਸੁਖ ਪਾਵੋ ਸਭ ਤਰ੍ਹਾਂ ਦੇ ਸੁਖ ਸ਼ਸਤਰਾਂ ਦੀ ਪੂਜਾ ਤੇ ਸਾਡੇ ਅਸਥਾਨ ਦੀ ਪੂਜਾ ਕਰਕੇ ਮਿਲਣਗੇ। ਅੰਮ੍ਰਿਤ ਆਗੇ ਧਰੋ ਜਦੋਂ ਮਹਾਰਾਜ ਕਹਿੰਦੇ ਕੋਈ
ਕੋਈ ਬਹੁਤਾ ਵੱਡਾ ਕਾਰਜ ਅੜਕ ਜਾਵੇ ਤਾਂ ਪੰਚਾ ਅੰਮ੍ਰਿਤ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਇਹਨਾਂ ਸ਼ਸਤਰਾਂ ਦੇ ਅੱਗੇ ਥੜੇ ਦੇ ਅੱਗੇ ਰੱਖ ਕੇ ਅਰਦਾਸ ਕਰਾਵੋ ਤੇ ਅਰਦਾਸ ਕਰੋ ਭਾਵਨਾ ਦੇ ਨਾਲ ਖੜੇ ਹੋ ਕਰਕੇ ਭਾਈ ਮਿਟ ਜਾਏ ਜੇ ਕੋਈ ਭੀੜ ਮੁਸੀਬਤ ਮੁਸ਼ਕਲ ਆਣ ਕੇ ਪਵੇਗੀ ਉਹ ਨਾਸ ਹੋ ਜਾਵੇਗੀ ਮਿਟ ਜਾਵੇਗੀ ਜੋ ਵੀ ਅਭਲਾਖਾ ਹੋਵੇਗੀ ਉਹ ਵੀ ਮਹਾਰਾਜ ਕਹਿੰਦੇ ਪੂਰੀ ਹੋਵੇਗੀ ਜੇ ਸ਼ਸਤਰਾਂ ਨੂੰ ਇੱਥੇ ਅਸਥਾਨ ਬਣਾ ਕੇ ਰੱਖੋਗੇ ਪੂਜੋਗੇ ਤੇ ਬੇਨਤੀ ਕਰੋਗੇ ਕੜਾਹ ਪ੍ਰਸ਼ਾਦ ਬਣਾ ਕੇ ਪੂਰਨ ਦਾ ਹੋਏਗੀ ਉਹੀ ਮਹਾਰਾਜ ਕਹਿੰਦੇ ਮਨ ਦੀ ਇੱਛਾ ਪੂਰੀ ਹੋ ਜਾਵੇਗੀ ਨਿਤ ਰਖਵਾਲੇ ਹੋਣਗੇ ਗੁਰੂ ਨਾਨਕ ਦੇਵ ਮਹਾਰਾਜ ਤੁਹਾਡੇ ਕਰੋ ਗ੍ਰਹਿ ਰਾਖੀ ਇਸ ਤਰ੍ਹਾਂ ਪਾਤਸ਼ਾਹ ਨੇ ਹੁਕਮ ਕੀਤਾ ਵੀ ਇਹ ਗ੍ਰਹਿਣ ਕਰੋ ਆਓ ਰਾਣੀ ਅੱਗੇ ਸ਼ਸਤਰ ਗ੍ਰਹਿਣ ਕਰੋ ਕਿਉਂਕਿ ਜਿਹੜਾ ਭਚੰਗੀ ਸੀ ਬੱਚਾ ਸੀ ਰਾਣੀ ਦਾ ਉਹ ਛੋਟਾ ਸੀ ਬਖਸ਼ੇ ਉਹ ਰਾਜੇ ਦੇ ਪੁੱਤਰ ਨੂੰ ਆ ਰਾਣੀ ਦੇ ਨੂੰ ਪਰ ਮਹਾਰਾਜ ਕਹਿੰਦੇ ਵੀ ਆ ਗ੍ਰਹਿਣ ਕਰੋ ਸਾਡੇ ਕੋਲ ਢਾਲ ਆ ਸ਼ਸਤਰ ਪਕੜੋ ਘਰ ਦੇ ਵਿੱਚ ਇਹਨਾਂ ਨੂੰ ਸਤਿਕਾਰ ਦੇ ਨਾਲ ਹੁਣ ਰੱਖ ਲਓ ਬਾਹਰ ਦੇ ਵਿੱਚ ਇੱਥੇ ਥੜਾ ਬਣਾ ਕੇ ਇਹਨਾਂ ਨੂੰ ਸਜਾ ਦਿਓ ਸਨਮਾਨ ਸਮੇਤ ਸਨਮਾਨ ਕਰਨਾ ਹੈ ਮਹਾਰਾਜ ਕਹਿੰਦੇ ਸ਼ਸਤਰਾਂ ਦਾ ਸ਼ਸਤਰਾਂ ਨੂੰ ਕਦੇ ਵੀ ਮਲੀਨ ਹੱਥ ਨਹੀਂ ਲੱਗਣ ਦੇਣੇ ਫੁੱਲ ਚੜਾਓ ਸੁਗੰਧੀਆਂ ਮਹਾਰਾਜ ਕਹਿੰਦੇ ਵੀ ਲਾਗੇ ਤੇ ਫਿਰ ਜੋਤ ਆਦਿਕ ਦੇਸੀ ਘਿਓ ਦੀ ਜਗਾ ਕੇ ਰੱਖੋ ਨਿਕੇਤਾ ਅਦੇ ਨਿਜ ਪਿਖੋ ਨਿਕੇਤਾ ਨੇਤੀ ਆਪਣੇ ਘਰ ਦੇ ਵਿੱਚ ਇਹਨਾਂ ਸ਼ਸਤਰਾਂ ਦੇ ਆ ਕੇ ਦਰਸ਼ਨ ਕਰਨੇ ਰਾਣੀ ਬੜੀ ਖੁਸ਼ ਹੋਈ ਕਲਗੀ ਧਰ ਮਹਾਰਾਜ ਦਾ ਉਪਦੇਸ਼ ਸੁਣ ਕਰਕੇ ਸਾਧ ਬਸਤਰ ਦੇ ਹੱਥ ਜੋਗ ਉਸੇ ਵੇਲੇ ਆਪਣੇ ਹੱਥਾਂ ਨੂੰ ਬਸਤਰ ਦੇ ਨਾਲ ਢੱਕ ਕਰਕੇ ਭਾਵ ਕੇ ਆਪਣੀ ਬਾਹਾਂ ਤੇ ਆਪਣੇ ਹੱਥਾਂ ਦੇ ਜਿਵੇਂ ਕੋਈ ਝੋਲੀ ਜੀ ਬਣਾਉਂਦਾ ਏਦਾਂ ਬਸਤਰ ਕਰਕੇ ਬਾਹਾਂ ਅੱਗੇ ਨੂੰ ਕਰਕੇ ਝੁਕਵੇ ਭਗਵਾਨੀ ਝੁਕ ਕੇ ਅੱਗੇ ਨੂੰ ਹੋ ਕਰਕੇ ਮਹਾਰਾਜ ਦੇ ਕੋਲ ਬੜੇ ਨਿਮਰਤਾ ਸਤਿਕਾਰ ਦੇ ਨਾਲ ਮਹਾਰਾਜ ਤੁਮ ਦਾਤ ਬਾਣੀ ਸ਼ਸਤਰ ਰਾਣੀ ਨੇ ਆਪਣੇ ਹੱਥਾਂ ਵਿੱਚ ਪਕੜੇ ਨੇ ਤੇ ਕਹਿਣ ਲੱਗੀ ਮਹਾਰਾਜ ਤੁਸੀਂ ਬਹੁਤੀ ਵੱਡੀ ਸਾਡੇ ਦੇ ਦਾਤ ਬਖਸ਼ਿਸ਼ ਕਰ ਦਿੱਤੀ ਹੈ ਸਕੇ ਮਿਟਾਈ ਤੁਹਾਡੀਆਂ ਵੱਡੀਆਂ ਦਾਤਾਂ ਨੂੰ ਕੌਣ ਮੇਟ ਸਕਦਾ ਏ ਗਰੀਬ ਨਵਾਜ ਸੱਚੇ ਪਾਤਸ਼ਾਹ ਪ੍ਰੇਮ ਦੇ ਵਸੀਕਾਰ ਉਹ ਪ੍ਰੇਮੀਆਂ ਦੇ ਵਸ ਏਦਾਂ ਦਾ ਤੁਹਾਡਾ ਧਰਮ ਸੁਭਾਅ ਹੈ ਦਿਆਲ ਗੁਸਾਈ ਫਿਰ ਮਹਾਰਾਜ ਤੁਸੀਂ ਦਿਆਲੂ ਬੜੇ ਹੋ ਦਇਆਵਾਨ ਹੋ ਜਾਂਦੇ ਹੋ ਜਿਹੜਾ ਆਪਣਾ ਪ੍ਰੇਮੀ ਵੇਖਦੇ ਹੋ ਕੋਈ ਲੋੜਵੰਦ ਗੁਰ ਕਰ ਅਰਬਿੰਦ ਤੇ ਧੰਨ ਗੁਰੂ ਕਲਗੀ ਧਰ ਮਹਾਰਾਜ ਨੂੰ ਅੱਗੇ ਝੁਕ ਕੇ ਜਦੋਂ ਰਾਣੀ ਨੇ ਹੱਥ ਕੀਤੇ ਨੇ ਕੱਪੜਾ ਲੈ ਕਰਕੇ ਉਦੋਂ ਸਤਿਗੁਰਾਂ ਨੇ ਆਪਣੇ ਹੱਥਾਂ ਦੇ ਨਾਲ ਲੱਖ ਦਸ ਆਪਣੀ ਸੇਵਕਾ ਜਾਣ ਕਰਕੇ ਦਾਸੀ ਜਾਣ ਕਰਕੇ ਰਾਣੀ ਨੂੰ ਉਹ ਸ਼ਸਤਰ ਬਖਸ਼ ਦਿੱਤੇ ਰਾਣੀ ਦੇ ਹੱਥਾਂ ਦੇ ਉੱਤੇ ਮਹਾਰਾਜ ਨੇ ਢਾਲ ਦੇ ਕਿਰਪਾਨ ਰੱਖ ਦਿੱਤੀ ਆਨੰਦ ਰਸ ਅੱਜ ਇਸ ਨੂੰ ਪ੍ਰਾਪਤ ਕਰਕੇ ਦਿਲ ਵਿੱਚ ਬੜਾ ਆਨੰਦ ਰਾਣੀ ਦੇ ਹੋਇਆ ਹੈ ਸਿਰ ਪਰ ਧਰ ਚੌਂਕ ਬੜੇ ਚੌਂਕ ਉਤਸ਼ਾਹ ਦੇ ਨਾਲ ਸ਼ਸਤਰ ਕਿਰਪਾਨ ਤੇ ਢਾਲ ਨੂੰ ਆਪਣੇ ਸਿਰ ਤੇ ਰੱਖਿਆ ਰਾਣੀ ਨੇ ਆਪਣੇ ਪੁੱਤਰ ਦੇ ਵੀ ਸੀਸ ਦੇ ਉੱਤੇ ਸ਼ਸਤਰ ਸੁਹਾਏ ਹਨ ਫਿਰ ਕਸੇ ਉਹ ਵਿਛਾਉਣ ਪ੍ਰਿਅੰਕ ਪਰ ਜਿਸ ਪਲੰਘੇ ਤੇ ਪਹਿਲਾਂ ਹੀ ਐਨ ਵਸਾਈਆਂ ਜਿਹੜੀਆਂ ਸਨ ਕੱਸੀਆਂ ਹੋਈਆਂ ਸਨ ਭਾਵ ਕੇ ਪਲੰਘਾ ਸਜਾਇਆ ਹੋਇਆ ਸੀ ਸਨਮਾਨ ਟਿਕਾਏ ਬੜੇ ਸਨਮਾਨ ਦੇ ਨਾਲ ਢਾਲ ਤੇ ਸ੍ਰੀ ਸਾਹਿਬ ਨੂੰ ਪਲੰਘ ਦੇ ਉੱਤੇ ਰਾਣੀ ਨੇ ਟਿਕਾ ਦਿੱਤਾ ਇਹ ਤੇ ਆਦਿਕ ਅਨੇਕਾਂ ਹੀ ਵਰ ਦੇ ਕੇ ਗੁਰੂ ਕਲਗੀਧਰ ਮਹਾਰਾਜ ਸਤਿਗੁਰੂ ਮਹਾਰਾਜ ਜੀ ਜਿੱਥੇ ਬੈਠੇ ਸਨ ਚੌਂਕੀ ਤੋਂ ਉੱਠ ਕੇ ਖਲੋ ਗਏ ਚਲਣ ਕੋ ਚਿਤ ਚਾਇਓ ਪਾਤਸ਼ਾਹ ਨੇ ਏਦਾਂ ਫੁਰਨਾ ਕੀਤਾ ਵੀ ਹੁਣ ਬਾਹਰ ਡੇਰੇ ਤੇ ਚੱਲਣਾ ਚਾਹੀਦਾ ਹੈ ਰਾਣੀ ਨੇ ਨੇਤਰਾਂ ਦੇ ਨਾਲ ਸਤਿਗੁਰਾਂ ਨੂੰ ਵੇਖਿਆ ਵੀ ਪਾਤਸ਼ਾਹ ਹੁਣ ਜਾਣਾ ਚਾਹੁੰਦੇ ਹਨ ਬਾਹਰ ਦੇ ਦਰਵਾਜ਼ੇ ਤਾਈਂ ਹੱਥ ਜੋੜ ਕੇ ਸਤਿਗੁਰਾਂ ਦੇ ਨਾਲ ਹੀ ਰਾਣੀ ਚੱਲ ਪਈ ਸਨਮਾਨ ਤੇ ਮਹਾਰਾਜ ਦਾ ਸਨਮਾਨ ਆਦਰ ਕਰਦਿਆਂ ਹੋਇਆ ਜਦੋਂ ਕਿਲੇ ਤੋਂ ਬਾਹਰ ਕਲਗੀਧਰ ਮਹਾਰਾਜ ਸਾਹਿਬ ਦੇ ਸਮੇਤ ਰਾਣੀ ਬਾਹਰ ਨਿਕਲੀ
ਕੀ ਹੈ ਧੰਨ ਗੁਰੂ ਕਲਗੀ ਧਰ ਮਹਾਰਾਜ ਨੇ ਆਪਣੇ ਸ਼੍ਰੋਮਣੀ ਮੁਖ ਤੋਂ ਰਾਣੀ ਨੂੰ ਹੁਕਮ ਕੀਤਾ ਗੁਰੂ ਸਿਮਰੋ ਸਦਾ ਮਹਾਰਾਜ ਕਹਿੰਦੇ ਰਾਣੀ ਹੁਣ ਅਸੀਂ ਚੱਲਦੇ ਹਾਂ ਤੂੰ ਇੱਥੇ ਆਪਣੇ ਘਰ ਦੇ ਵਿੱਚ ਹੀ ਟੇਕਾ ਤੇ ਸਦਾ ਗੁਰੂ ਗੁਰੂ ਜਪਣਾ ਗੁਰੂ ਨੂੰ ਚੇਤੇ ਰੱਖਣਾ ਪਰਲੋਕ ਸੁਧਾਰੋ ਇੱਥੇ ਲੋਕ ਵੀ ਸਵਰੇ ਦਾ ਤੇ ਸਿਮਰਨ ਕਰਕੇ ਪਰਲੋਕ ਵੀ ਸੁਧਾਰ ਲਾ ਆਪਣਾ ਹੋਏ ਰਾਜ ਤੇਰਾ ਪਾਤਸ਼ਾਹ ਜੀ ਕਹਿਣ ਲੱਗੇ ਵੀ ਹਾਂਜੀ ਚਲੇ ਬੰਸ ਹੋਏ ਰਾਜ ਤੇਰਾ ਤੇਰੀ ਬੰਸ ਜਿਹੜੀ ਇਸੇ ਤਰ੍ਹਾਂ ਚੱਲਦੀ ਰਹੇਗੀ ਰਾਜ ਭਾਗ ਤੇਰੀ ਬੰਸ ਦੇ ਵਿੱਚ ਸਦਾ ਕਾਇਮ ਰਹੇਗਾ ਨਿਤਾਰ ਉਰ ਧਾਰ ਨਿਤਾ ਪ੍ਰਤੀ ਹਰੀ ਪਰਮੇਸ਼ਰ ਨੂੰ ਆਪਣੇ ਦਿਲ ਚ ਵਸਾ ਕੇ ਰੱਖਣਾ ਰੱਬ ਨੀ ਭੁਲਾਉਣਾ ਵੀ ਥੋੜੀ ਜੀ ਬਖਸ਼ਿਸ਼ ਹੋ ਗਈ ਤੇ ਰੱਬ ਹੀ ਭੁਲਾ ਦਿਓ ਕਿਤੇ ਧੀਰਜ ਦੇ ਕਰ ਗਏ ਇਵੇਂ ਧੀਰਜ ਦੇ ਕੇ ਵਰ ਦੇ ਕੇ ਭਵਿੱਖ ਦੀਆਂ ਬਖਸ਼ਿਸ਼ਾਂ ਵਾਸਤੇ ਗਏ ਪਾਤਸ਼ਾਹ ਕਿਰਪਾ ਜੋ ਪ੍ਰਭੂ ਕਲਗੀ ਧਰ ਮਹਾਰਾਜ ਬਹੁਤ ਵੱਡੇ ਕਿਰਪਾਲੂ ਸਤਿਗੁਰੂ ਹਨ ਮੁਕਤੀ ਦੇ ਸਮੇਤ ਅਨੇਕ ਹੀ ਬਖਸ਼ਿਸ਼ਾਂ ਕਰਨ ਵਾਲੇ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਕਵੀ ਜੀ ਆਪਣੇ ਵੱਲੋਂ ਲਿਖਦੇ ਵੀ ਜੋ ਦਸਮ ਪਾਤਸ਼ਾਹ ਮੁਕਤੀ ਦੇ ਸਮੇਤ ਸਭ ਕੁਝ ਦੇਣ ਵਾਲੇ ਹਨ ਪ੍ਰੇਮ ਜਿਹੜਾ ਕੋਈ ਪ੍ਰੇਮ ਕਰੇ ਉਹਦਾ ਪ੍ਰੇਮ ਵੇਖ ਕੇ ਉਹਨੂੰ ਨਿਹਾਲ ਕਰ ਦਿੰਦੇ ਮੁਕਤ ਕਰ ਦਿੰਦੇ ਨੇ ਲੱਖ ਜੇ ਭਜਤ ਨੇ ਐਸੇ ਮੁਕਤੀ ਦਾ ਤੇ ਜਾਣ ਕਰਕੇ ਵੀ ਮਹਾਰਾਜ ਦੇ ਚਰਨਾਂ ਵੱਲ ਨੂੰ ਜੇ ਕੋਈ ਭੱਜ ਕੇ ਨੀ ਜਾਂਦਾ ਗੁਰੂ ਕਲਗੀ ਧਰ ਦਾ ਜਿਹੜਾ ਸਿੱਖ ਨਹੀਂ ਬਣਦਾ ਉਹ ਤਾਂ ਕਹਿੰਦੇ ਬਹੁਤੇ ਮਾੜੀ ਮਤ ਵਾਲੇ ਹੀ ਹੈ ਨਾ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਵੱਲ ਭੱਜ ਕੇ ਨਹੀਂ ਜਾਂਦੇ ਕਹਿੰਦੇ ਦੋਵਾਂ ਲੋਕਾਂ ਦੇ ਵਿੱਚ ਉਹਨਾਂ ਦਾ ਕਿਤੇ ਕਿਸੇ ਤਰ੍ਹਾਂ ਦਾ ਵੀ ਕਰ ਲੀਨਾ ਉਹਨਾਂ ਨੇ ਦੋਵਾਂ ਲੋਕਾਂ ਦਾ ਕਿਹੜਾ ਕਹਿੰਦੇ ਆਪਣਾ ਕਾਰਜ ਕਰ ਲਿਆ ਜਿਹੜੇ ਗੁਰੂ ਸਾਹਿਬ ਦੀ ਸ਼ਰਨ ਨਹੀਂ ਆਏ ਭਾਵ ਕੋਈ ਕੰਮ ਨੀ ਉਹਨਾਂ ਦਾ ਨੇਪਰੇ ਚੜਦਾ ਇਸ ਤਰ੍ਹਾਂ ਧੰਨ ਗੁਰੂ ਕਲਗੀਧਰ ਮਹਾਰਾਜ ਸਾਹਿਬ ਜੀ ਨੇ ਦਿਨ ਦਾ ਸਮਾਂ ਉੱਥੇ ਹੀ ਬਤੀਤ ਕੀਤਾ ਆਸਣ ਤੇ ਆ ਕੇ ਸੁੱਖ ਪਾਏ ਰਾਤ ਦੇ ਸਮੇਂ ਮਹਾਰਾਜ ਜੀ ਸੁੱਖ ਪਾ ਕੇ ਸੌ ਗਏ ਹਨ ਬੜੀ ਪ੍ਰਾਤ ਜਾਗੇ ਪ੍ਰਭੂ ਵੱਡੇ ਤੜਕੇ ਗੁਰੂ ਕਲਗੀਧਰ ਮਹਾਰਾਜ ਜੀ ਜਾਗੇ ਹਨ ਨਿਤ ਕਿਰਿਆ ਸਜਾਏ ਨਿਤ ਦੀ ਕਿਰਿਆ ਸੋਧੀ ਆ ਮਹਾਰਾਜ ਨੇ ਅੰਮ੍ਰਿਤ ਵੇਲੇ ਉੱਠ ਕੇ ਕਵੀਸ਼ਰ ਤਾਂ ਕੇ ਕਵੀ ਭਾਈ ਸੰਤੋਖ ਸਿੰਘ ਜੀ ਕਹਿੰਦੇ ਜਿੱਥੇ ਮਹਾਰਾਜ ਨੇ ਰਾਣੀ ਰਾਏਪੁਰ ਨੂੰ ਬਖਸ਼ਿਸ਼ਾਂ ਕੀਤੀਆਂ ਉੱਥੇ ਅਸੀਂ ਵੇਖਿਆ ਹੈ ਸਰਦਾਰ ਉਹਦੀ ਬੰਸ਼ ਦੇ ਵਿੱਚ ਹੁਣ ਤੀਕਰ ਜਦੋਂ ਕਥਾ ਲਿਖ ਰਹੇ ਸੀ ਕਹਿੰਦੇ ਸਰਦਾਰ ਹਨ ਉਹਦੀ ਬੰਸ਼ ਦੇ ਬੱਚੇ ਹੁਣ ਤੀਕਰ ਦੁਰਗ ਦੇ ਵਿੱਚ ਉਹ ਜਿਹੜਾ ਮਹਾਰਾਜ ਦਾ ਸਥਾਨ ਹੈ ਉਹਦੀ ਬੜੀ ਮੰਤਾ ਕਰਦੇ ਹਨ ਕਵੀ ਜੀ ਕਹਿੰਦੇ ਮੈਂ ਵੇਖ ਕੇ ਆਇਆ ਬੜਾ ਸੋਹਣਾ ਥਾਂ ਸੁਧਾਰਿਆ ਹੈ ਹੁਣ ਤਾਂ ਉੱਥੇ ਗੁਰਦੁਆਰਾ ਬਣਿਆ ਹੁਣ ਤੀਕਰ ਕਿਲੇ ਦੇ ਵਿੱਚ ਦੋ ਭਰਾ ਸੀ ਉਸ ਰਾਣੀ ਦੀ ਬੰਸ਼ ਦੇ ਵਿੱਚੋਂ ਕਵੀ ਜੀ ਕਹਿੰਦੇ ਮੈਂ ਆਪ ਵੇਖ ਕੇ ਆਇਆ ਗੁਰੂ ਕਲਗੀਧਰ ਦਾ ਜਿਹੜਾ ਵਾਰ ਹੋਇਆ ਉਹ ਨੇਤੀ ਸੱਚਾ ਹੈ ਉਹਨਾਂ ਦੇ ਘਰ ਵਿੱਚ ਸਿੱਖੀ ਵੀ ਹੈ ਤੇ ਪਦਾਰਥਾਂ ਦੀ ਕਮੀ ਵੀ ਨਹੀਂ ਹੈ ਇਸ ਤਰ੍ਹਾਂ ਗੁਰੂ ਕਲਗੀਧਰ ਸਾਹਿਬ ਜੀ ਨੇ ਜਦੋਂ ਅੰਮ੍ਰਿਤ ਵੇਲਾ ਹੋਇਆ ਵੇਖਿਆ ਕਵੀ ਜੀ ਵਿੱਚ ਵਿੱਚ ਆਪਣੇ ਵੱਲੋਂ ਗੱਲ ਵੀ ਦੱਸ ਦਿੰਦੇ ਨੇ ਕੋਈ ਅਸਥਾਨ ਦੀ ਹੋਵੇ ਜਦੋਂ ਰਾਣੀ ਨੂੰ ਨਿਹਾਲ ਕਰਕੇ ਆ ਗਏ ਰਾਤ ਬਤੀਤ ਹੋਈ ਅੰਮ੍ਰਿਤ ਵੇਲੇ ਮਹਾਰਾਜ ਸਾਹਿਬ ਜੀ ਨੇ ਮੁੱਖੋਂ ਹੁਕਮ ਕਰਕੇ ਤੇ ਕਿਹਾ ਵੀ ਹੁਣ ਕੂਚ ਦਾ ਨਗਾਰਾ ਵਜਾ ਦਿਓ ਉਸੇ ਵੇਲੇ ਮਹਾਰਾਜ ਘੋੜੇ ਦੇ ਸਵਾਰ ਹੋ ਗਏ ਮਾਰਗ ਰਸਤੇ ਚੱਲ ਪਏ ਅਨੰਦਪੁਰ ਸਾਹਿਬ ਦੇ ਅਨੇਕਾਂ ਨੂੰ ਰਾਹ ਦੇ ਵਿੱਚ ਨਿਹਾਲ ਕਰਦੇ ਹਾਂ ਕਿਰਪਾਲੇ ਵੱਡੇ ਪ੍ਰਭੂ ਸਰੂਪ ਵੱਡੇ ਕਿਰਪਾਲੂ ਗੁਰੂ ਕਲਗੀਧਰ ਮਹਾਰਾਜ ਜੀ ਜਾ ਰਹੇ ਨੇ ਸੋ ਇਸ ਤਰ੍ਹਾਂ ਦਸਮ ਪਾਤਸ਼ਾਹ ਜੀ ਰਾਣੀ ਰਾਏਪੁਰੀ ਹੁਣ ਉਸ ਨਗਰ ਸ਼ਹਿਰ ਦਾ ਨਾਮ ਹੈ ਉੱਥੇ ਗਰੀਬ ਨਵਾਜ ਸਾਹਿਬ ਜੀ ਨਿਹਾਲ ਕਰਕੇ ਰਾਣੀ ਨੂੰ ਅੱਗੇ ਨੂੰ ਆਏ ਨੇ ਜਿਵੇਂ ਸਤਿਗੁਰੂ ਜੀ ਨਾਢਾ ਸਾਹਿਬ ਤੋਂ ਹੁੰਦਿਆਂ ਹੋਇਆਂ ਨਾਢੂ ਸ਼ਾਹ ਨੂੰ ਨਿਹਾਲ ਕਰਕੇ ਅਨੰਦਪੁਰ ਸਾਹਿਬ ਕੀਰਤਪੁਰ ਸਾਹਿਬ ਥਾਣੀ ਹੋ ਕੇ ਪਹੁੰਚਦੇ ਹਨ ਇਹ ਕਥਾ ਪਾਉਣ ਵਾਲੇ ਸਮੇਂ ਸਰਵਣ ਕਰਾਂਗੇ ਗੁਰਾਂ ਦੇ ਇਤਿਹਾਸ ਨੂੰ ਕਹਿੰਦਿਆਂ ਸੁਣਦਿਆਂ ਅਨੇਕਾਂ ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫ਼ੀ ਬਖਸ਼ਣੀ ਕਰਿਓ ਅਰੂਡਨ ਹੈ ਤਬੈ ਮਾਰਗ ਮੈਂ ਚਾਲੇ ਕਰਤ ਨਿਆਲ ਅਨੇਕ ਕਾ
प्रभु महाकृपाले वाहेगुरु जी का खालसा वाहेगुरु जी की फतेह। गोविंद हे गोपाल हे दयाल लाल प्राण नाथ अनाथ सखे दीन दर्द निवार। हे सम्राट अगम पूरन मोहे मया पार अंध कोप महापयान नानक पार उतार। अरे प्रभु शरणागति कृपा निद दयाल एक अखर हर मन बसत नानक होत निहाल। वाहे गुरु नाम जहाज है चढ़े सो तरे पार जो श्रद्धा कर सेव दे वाहे गुरु हरे उतार। वाहे गुरु नाम जहाज है चढ़े सो तरे पार जो श्रद्धा कर सेव दे वाहे गुरु पारे उतार नहार। वाहे गुरु जी का खालसा वाहे गुरु जी की फतेह। श्री गुरु नानक बादशाह गुरु को श्री संत करना पावे निहाल जा।